सुरसागर टैलीविजन के सारे ही दर्शकों नूं रविंदर सिंह पन्नू वालों सत श्री अकाल। यह प्रोग्राम आप 8 तो 9 के दौरान लाइव देखते हो, जिस दे विच साडे वख-वख विषय ते वख-वख मेहमान हुंदे हन। सो पहलों असी आप जी नूं सुरसागर टैलीविजन वालों संदेश देना चाहते हाँ कि अपने लोकल केबल ऑपरेटर नूं फोन करके इस चैनल की मांग कर सकते हो अते अपना नाम उन्हां दे कोल दर्ज करा सकते हो तां कि तुहाडे घर विच जां तुहाडे रिश्तेदार भैण भाइयों के यह चैनल केबल ते भी आना आरंभ हो जाए। जेकर तुसी टैलस दे इलाके च रहिंदे हो जां टैलस दे इलाके दे विच जो तुसी रह रहे हो वह प्रोवाइडर हन ते तुसी उन्हां नूं फोन करो। जेकर तुसी शाह केबल ते हो उन्हां नूं फोन करके सुरसागर जिहड़ा कि टोरंटो दा चैनल है वह असी वेखना चाहते हाँ वह तुहानूं दित्ता जा सकेगा। अते जेकर तुसी डेल्टा केबल ते हो तो उन्हां नूं फोन करो। सो ज्यों ही तुसी वध तों वध फोन करोगे त्यों ही बहुत जल्द तुहाडे घर यह केबल ते चैनल भी आरंभ हो सकता है। सो इस तों अलावा जो ये चैनल असी फ्री टू एयर देंदे हाँ भाव कि कोई भी पैसा नहीं, जेकर ये मंथली तुसी सबसक्राइब कर दौ तो आवाश केबल राही तुहानूं पैसे लगते हैं। जेकर तुसी साडे कोलों यह एंटेने राही चैनल देखते हो तो कोई भी बिल नहीं है, तुसी साडे पासों एंटेना भी लै सकते हो। अपने भैन भाई रिश्तेदार साख संबंधियों नूं भी तुसी दस सकते हो कि सुरसागर चैनल वेखण वास्ते एक तुहानूं निक्के जिहे एंटेने की जरूरत है, तुसी कितों भी लै सकते हो, किसी भी इलैक्ट्रॉनिक स्टोर तो लिया के ला सकते हो तो इस नाल भी चैनल तक आ सकते हैं तुहाडे घर विच। सो बेसिक केबल की जरूरत नहीं होएगी। लो जिवें कि आप जी नूं पता है कि साडे स्टूडियो दे विच हर रोज़ शाम नूं 8 तों 9 दे दौरान वख-वख विषयां दे मतलब साडे कोल मेहमान पहुँचते हैं। सो सानूं अज बड़ी खुशी है कि साडे स्टूडियो दे विच डॉक्टर प्रगट सिंह पुरजी हन, जिहड़े कि बच्चों के मैडिकली पूरा वह माहर हन इस किते दे विच अते स्पैशलिस्ट हन। सो उन्हां दे नाल असीं तुहाडे बच्चों के जां तुहाडे कोई भी अजिहे जिहड़े कि आपां नूं रोगां तों खतरा हुंदा है जिन्हां दी सानूं जरूर लुक आफ्टर साडे बच्चों की भी करनी चाहीदी है। सो डॉक्टर साहब उस बारे चानना पाउणगे। डॉक्टर साहब सत श्री अकाल जी। सत श्री अकाल पन्नू साहब ते सारे तुहाडे दर्शकां नूं प्यार भरी निघी जी आया ते सत श्री अकाल जी। डॉक्टर साहब थोड़ा जिहा तुहाडे पिछोकड़ बारे मैं जानना चाहुंदा अपने लई अते अपने दर्शकां लई। सो सानूं थोड़ा जिहा अपने पिछोकड़ ते चानना पाओ जी। मेरा जन्म बॉम्बे जिन्हों हुण मुंबई कहिंदे आ जी, सन 1963 दे विच, ते मैं 51 साल दा हो जाणा अगले हफ्ते जी। और मेरे पिता जी गुरदासपुर डिस्ट्रिक्ट तों 15 साल दी उम्र च उत्थे चले गए सी। साडे ता जी ने कंस्ट्रक्शन दा बिजनेस शुरू कीता सी जी, उस तों पहलों लाहौर बिजनेस हुंदा सी साडा, ते असी उत्थे जम्मे पले वड्डे होए। स्कूल दे विच काफ़ी पढ़ाई दे विच वी अव्वल सी, क्रिकेट सोहना खेडदे सी हाँ जी, नाले क्रिकेट दी कमेंट्री दा मैनूं शौक बहुत सी। अच्छा जी। ते महाराज ने हौली हौली माइक नेड़े ही लिया था। अच्छा जी। और दूजी गल हैगी भी मराठी हिंदी इंग्लिश गुरमुखी ते घरों मिलनी मिलनी सी, सो इसलिए मल्टीपल लैंग्वेज दे नाल विवाह पिया। और ਸਾਡੇ ਬਿਜ਼ਨਸਿਸ ਗੁਜਰਾਤ ਹੈ, ਇਸ ਲਈ ਗੁਜਰਾਤੀ ਵੀ ਥੋੜ੍ਹੀ ਬਹੁਤੀ ਆ ਗਈ। ਸੋ ਜਿਹੜਾ ਮਾਹੌਲ ਸੀ, ਔਰ ਸਾਡੀ ਜੁਆਇੰਟ ਫੈਮਿਲੀ ਸੀ, ਦਾਦਾ ਦਾਦੀ ਤਾਇਆ ਜੀ ਦੋ ਸਨ, ਛੋਟੇ ਚਾਚਾ ਜੀ, ਸਾਡਾ ਪਰਿਵਾਰ, ਸੋ ਬਹੁਤ ਵਧੀਆ ਅਤੇ ਇੱਕ ਖੁਸ਼ਨੁਮਾ ਪਰਿਵਾਰ ਸੀ। ਔਰ ਉੱਥੇ ਮਹਾਰਾਜ ਜੀ ਦਾ ਸਰੂਪ ਵੀ ਸਵੇਰੇ ਦਾਦੀ ਜੀ ਜਿਵੇਂ ਪ੍ਰਕਾਸ਼ ਕਰਦੇ, ਸ਼ਾਮ ਨੂੰ ਰਹਿਰਾਸ ਦਾ ਕੀਰਤਨ ਸੋਹਲੇ ਦਾ ਪਾਠ ਕਰਕੇ ਭੋਗ ਵੀ ਹੁੰਦਾ। ਸੋ ਉਸ ਮਾਹੌਲ 'ਚ ਅਸੀਂ ਵੱਡੇ ਹੋਏ ਅਤੇ ਮਹਾਰਾਜ ਨੇ ਦਾਤਾਂ ਬਖਸ਼ੀਆਂ, ਮੈਡੀਕਲ ਡਿਗਰੀ ਕੀਤੀ, ਫਿਰ ਇੱਥੇ ਆਏ। ਇੱਥੇ 1988 'ਚ ਆਏ ਅਤੇ ਮੇਰੀ ਉਮਰ ਕਰੀਬਨ 24 ਸਾਲ ਦੀ ਸੀ ਉਦੋਂ ਜੀ, 25। ਅਤੇ ਮੈਂ ਫਿਰ ਇਹਨਾਂ ਦੇ ਇਗਜ਼ਾਮ ਪਾਸ ਕਰਕੇ ਨਿਊਫਾਊਂਡਲੈਂਡ, ਜਿਹੜਾ ਬਹੁਤ ਕੋਲਡ ਪ੍ਰੋਵਿੰਸ ਹੈਗਾ ਈਸਟਰਨ, ਉੱਥੇ ਇੱਕ ਪਿੰਡ ਦੇ ਵਿੱਚ ਕੋਈ 4000 ਦੀ ਆਬਾਦੀ 'ਚ ਫੈਮਿਲੀ ਡਾਕਟਰ ਦਾ ਕੰਮ ਕੀਤਾ। ਬੋਂਬੇ ਦੇਖ ਲਓ ਇਸ ਵੇਲੇ ਕਰੀਬਨ 20 ਮਿਲੀਅਨ ਦੀ ਆਬਾਦੀ ਹੈ, ਉਦੋਂ 15-16 ਮਿਲੀਅਨ ਦੀ ਸੀ। ਉੱਥੋਂ ਮਹਾਰਾਜ ਨੇ 15-16 ਮਿਲੀਅਨ ਤੋਂ 4000 ਵਾਲੀ ਆਬਾਦੀ 'ਚ ਲਿਆ ਕੇ ਸੇਵਾ ਲਿੱਤੀ ਜੀ। ਫਿਰ ਉੱਥੋਂ ਅਪਲਾਈ ਕੀਤਾ ਅਤੇ UBC 'ਚ ਮੈਨੂੰ 1991 ਤੋਂ ਬੱਚਿਆਂ ਦੇ ਡਾਕਟਰ ਸਪੈਸ਼ਲਿਸਟ ਬਣਨ ਦੀ ਟ੍ਰੇਨਿੰਗ ਸ਼ੁਰੂ ਕੀਤੀ ਅਤੇ 1995 'ਚ ਪੂਰੀ ਹੋਈ। ਉਹਦੇ ਬਾਅਦ ਸਰੀ ਦੇ ਵਿੱਚ ਪ੍ਰੈਕਟਿਸ ਕੀਤੀ, ਜਿਹੜਾ ਮੇਰਾ ਹੁਣ ਜੱਦੀ ਪਿੰਡ ਸਰੀ ਹੀ ਮੈਂ ਕਹਿ ਸਕਦਾ ਹਾਂ। ਡਾਕਟਰ ਸਾਹਿਬ ਬੜੀ ਖੁਸ਼ੀ ਹੋਈ ਤੁਹਾਡੇ ਸਾਰੇ ਪਿਛੋਕੜ ਦੀ ਜਾਣ ਕੇ, ਅਤੇ ਜਾਣਨਾ ਚਾਹੂੰਗਾ ਕਿ ਸਿੱਖੀ ਸਰੂਪ 'ਚ ਤੁਸੀਂ ਮੁੱਢ ਤੋਂ ਰਹੇ ਹੋ ਜੀ, ਕਿਉਂਕਿ ਸਾਡੇ ਪਰਿਵਾਰ 'ਚ ਜਿੱਦਾਂ ਮੈਂ ਜ਼ਿਕਰ ਕੀਤਾ ਸੀ, ਸਾਰੇ ਹੀ ਜਿਵੇਂ ਸਾਬਤ ਸੂਰਤ ਦਸਤਾਰਧਾਰੀ, ਅਤੇ ਦਾਦਾ ਜੀ ਦਾ ਉਦੋਂ ਥੋੜ੍ਹਾ ਜਿਹਾ ਰੋਪ ਜ਼ਿਆਦਾ ਹੁੰਦਾ ਸੀ, ਡਰ ਵੀ ਹੁੰਦਾ ਸੀ, ਉਹਦੇ ਕਰਕੇ ਬਚੇ ਵੀ ਰਹੇ। ਸਾਡੇ ਪਿਤਾ ਜੀ ਵੀ ਜਿਹੜੇ ਹੈਗੇ ਉਹ ਬਹੁਤ ਮਿੱਠੀ ਰੂਹ ਦੇ ਮਾਲਕ ਸਨ, ਅਤੇ ਘਰ ਦੇ ਵਿੱਚ ਮਾਹੌਲ ਹੀ ਸਿੱਖੀ ਦਾ ਸੀ। ਔਰ ਸਾਨੂੰ
ਜਿੱਦਾਂ ਕੋਈ ਜਬਰਨ ਜਾਂ ਕੋਈ ਜ਼ਬਰਦਸਤੀ ਨਹੀਂ ਇਹਦੇ ਵਿੱਚ ਪਾਇਆ ਗਿਆ, ਅਸੀਂ ਉਸ ਮਾਹੌਲ 'ਚ ਹੀ ਵੱਡੇ ਹੋਏ ਔਰ ਉਹਦੀ ਕਦਰਾਂ ਕੀਮਤਾਂ ਵੈਲਿਊਸ ਸਿੱਖਦੇ ਸਿੱਖਦੇ ਅਸੀਂ ਮਹਾਰਾਜ ਦੇ ਦਰਸ਼ਨ ਰੋਜ਼ ਕਰਨੇ, ਗੁਰਦੁਆਰਾ ਸਾਹਿਬ ਵੀ ਲੱਗੇ ਸੀ ਉੱਥੇ ਜਾਣਾ, ਕੀਰਤਨ ਵੀ ਸੁਣਨਾ, ਸੇਵਾ ਵੀ ਕਰਨੀ, ਅਤੇ ਹੌਲੀ ਹੌਲੀ ਸ਼ੁਰੂ ਤੋਂ ਹੀ ਇਹ ਲਗਨ ਸੀ ਵੀ ਪਰਮੇਸ਼ਵਰ ਦੇ ਨਾਲ ਜਿਹੜੀ ਹੈਗੀ ਸਾਂਝ ਰੱਖਣੀ ਬਣੀ ਰਹੇ। ਸੋ ਬਹੁਤ ਹੀ ਚੰਗੀ ਗੱਲ ਹੈ ਕਿ ਤੁਹਾਡੀ ਪਰਮੇਸ਼ਰ ਦੇ ਨਾਲ ਸਾਂਝ ਵੀ ਹੈ ਅਤੇ ਨਾਲ ਦੀ ਨਾਲ ਤੁਸੀਂ ਆਪਣੇ ਬਚਪਨ ਦੀ ਵੀ ਗੱਲਬਾਤ ਕੀਤੀ। ਅਤੇ ਆਪਾਂ ਥੋੜ੍ਹਾ ਜਿਹਾ ਜਿਹੜੇ ਇਸ ਵੇਲੇ ਬਚਪਨ ਦੇ ਵਿੱਚੋਂ ਦੀ ਲੰਘ ਰਹੇ ਹਨ, ਆਪਾਂ ਕਿਉਂ ਨਾ ਉਹਨਾਂ ਬਾਰੇ ਗੱਲ, ਬੱਚਿਆਂ ਬਾਰੇ ਕਰੀਏ ਅਤੇ ਨਾਲ ਆਪਾਂ ਉਹਨਾਂ ਦੀਆਂ ਮਾਵਾਂ ਬਾਰੇ ਵੀ ਗੱਲ ਕਰੀਏ, ਕਿਉਂਕਿ ਅਤਿ ਜ਼ਰੂਰੀ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਅਸੀਂ ਪਰਿਵਾਰ ਦੇ ਵਿੱਚ ਰਹਿੰਦੇ ਸੀ ਜਿਹੜਾ ਕਿ ਸਾਰਾ ਜੁਆਇੰਟ ਸੀ, ਜਿਹਨੂੰ ਕਿ ਅੱਜ ਕੱਲ੍ਹ ਵੇਖਣ ਨੂੰ ਬਹੁਤ ਸਾਰੇ ਲੋਕ ਤਰਸ ਰਹੇ ਹਨ। ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਸਿਰਫ ਇਕੱਲਾ ਹੀ ਰੱਖਣਾ ਚਾਹੁੰਦੀਆਂ ਹਨ ਉਹਦੇ 'ਚ, ਅਤੇ ਜਿਹੜੇ ਵੱਡੇ ਪਰਿਵਾਰ ਦੇ ਵਿੱਚ ਪਲਦੇ ਹਨ ਬੱਚੇ, ਅਤੇ ਉਹਨਾਂ ਦੇ ਵਿੱਚ ਕੀ ਅੰਤਰ ਹੋਇਆ? ਇਹ ਬਹੁਤ ਸੋਹਣਾ ਕੁਸ਼ਚਨ ਹੈਗਾ ਤੁਹਾਡਾ ਪੰਨੂ ਸਾਹਿਬ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਅੰਗਰੇਜ਼ੀ ਪੁਸਤਕ ਦਾ ਟਾਈਟਲ ਪਹਿਲੋਂ ਸ਼ੁਰੂ ਕਰਨਾ ਚਾਹੁੰਦਾ। ਹਾਂਜੀ। ਵੀ ਟੇਕਸ ਅ ਹੋਲ ਵਿਲੇਜ ਟੂ ਰੇਜ਼ ਅ ਚਾਈਲਡ। ਅੱਛਾ ਜੀ। ਇੱਕ ਬੱਚੇ ਦੀ ਮੁਕੰਮਲ ਜ਼ਿੰਦਗੀ ਤਰਾਸ਼ਣ ਵਾਸਤੇ, ਉਹਦਾ ਕੈਰੇਕਟਰ ਬਿਲਡ ਕਰਨ ਵਾਸਤੇ ਪੂਰੇ ਪਿੰਡ ਦੀ ਲੋੜ ਹੁੰਦੀ, ਪਰਿਵਾਰ ਦੇ ਨਾਲ ਨਾਲ, ਕਿਉਂਕਿ ਜਿਹਦੇ ਜਿਹਦੇ ਨਾਲ ਬੱਚੇ ਦਾ ਵਾਹ ਪਵੇਗਾ ਉੱਥੋਂ ਕੁਛ ਨਾ ਕੁਛ ਸਿੱਖੂਗਾ। ਹਾਂਜੀ। ਔਰ ਇਹਦੇ ਵਿੱਚ ਜਿਵੇਂ ਨਿਊਕਲੀਅਰ ਫੈਮਿਲੀਜ਼ ਦੇ ਵਿੱਚ ਬੱਚੇ ਕਈ ਵਾਰ ਵਾਂਝੇ ਰਹਿ ਜਾਂਦੇ ਆ, ਕਿਉਂਕਿ ਮਾਂ ਬਾਪ ਤਾਂ ਹੁੰਦੇ ਆ, ਦਾਦਾ ਦਾਦੀ, ਨਾਨਾ ਨਾਨੀ, ਹੋਰ, ਅਤੇ ਉਹਦੇ ਕਰਕੇ ਪੂਰੀ ਓਵਰਆਲ ਉਹਨਾਂ ਨੂੰ ਜਿੱਦਾਂ ਸਾਡੇ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਐਕਸਪੋਜ਼ਰ ਨਹੀਂ ਮਿਲਦਾ, ਉਹ ਗੱਲਾਂ ਸਿੱਖਣ ਨੂੰ ਨਹੀਂ ਮਿਲਦੀਆਂ। ਅਤੇ ਮੈਂ ਤਾਂ ਬਹੁਤ ਹੱਕ 'ਚ ਹੈਗਾ ਵੀ ਅਗਰ ਫੈਮਿਲੀ ਜੁਆਇੰਟ ਰਹੇ ਤਾਂ ਬੱਚਿਆਂ ਦੇ ਜਿਹੜਾ ਹੈਗਾ ਮਾਨਸਿਕ ਵਿਕਾਸ, ਇੰਟੈਲੀਜੈਂਸ, ਇਮੋਸ਼ਨਲ ਗਰੋਥ ਅਤੇ ਸਪਿਰਿਚੁਅਲ ਗਰੋਥ ਦੇ ਵਿੱਚ ਬੜਾ ਸਹਾਈ ਹੋਊਗਾ। ਲੇਕਿਨ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਮੈਂ ਇਕੱਲਾ ਲੇਡੀਜ਼ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਆਦਮੀਆਂ ਨੂੰ ਵੀ ਉਨਾ ਠਹਿਰਾਉਂਦਾ ਹੈ। ਇਹ ਇੱਕ ਜਿਹੜਾ ਛੋਟਾ ਇੱਕ ਇਕਾਈ ਵਾਲਾ ਪਰਿਵਾਰ ਜਿਹੜਾ ਕਿ ਤੁਸੀਂ ਪਹਿਲਾਂ ਹੀ ਦੱਸਿਆ ਹੈ, ਇਸ ਨੂੰ ਕਿੱਦਾਂ ਜਿਹੜੇ ਰਲ ਮਿਲ ਕੇ ਵਧਾਇਆ ਜਾ ਸਕਦਾ ਹੈ? ਕਿਸ ਤਰ੍ਹਾਂ ਆਦਮੀ ਅਤੇ ਔਰਤ ਆਪਣੇ ਪਰਿਵਾਰ ਨੂੰ ਇੱਕ ਵੱਡੇ ਐਂਗਲ ਨਾਲ ਵੇਖੇ ਅਤੇ ਕਿਸ ਤਰ੍ਹਾਂ ਇਹ ਵੱਧ ਸਕਦਾ ਹੈ? ਦੇਖੋ, ਜਦੋਂ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਆ, ਸਭ ਤੋਂ ਉਹਦਾ ਮੂਲ ਕਾਰਨ ਹੁੰਦਾ ਕਮਿਊਨੀਕੇਸ਼ਨ ਫੇਲੀਅਰ। ਹਾਂਜੀ। ਵੀ ਆਪਾਂ ਇੱਕ ਦੂਜੇ ਨੂੰ ਆਪਣੀ ਗੱਲ ਨਹੀਂ ਸਮਝਾ ਪਾ ਰਹੇ, ਹੈ ਨਾ? ਹਾਂਜੀ। ਅਤੇ ਇਹਦੇ ਵਿੱਚ ਜਦ ਇਸਤਰੀ ਅਤੇ ਪੁਰਸ਼ ਹੈਗੇ ਆ ਜਿਨ੍ਹਾਂ ਦਾ ਆਨੰਦ ਕਾਰਜ ਹੋਇਆ, ਹਾਂਜੀ, ਅਗਰ ਉਹ ਗੁਰੂ ਰਾਮਦਾਸ ਜੀ ਮਹਾਰਾਜ ਦੀ ਚਾਰ ਲਾਵਾਂ ਦੇ ਉੱਤੇ ਹੀ ਬੇਸ ਰੱਖਣ ਆਪਣੀ ਥਿੰਕਿੰਗ ਪ੍ਰੋਸੈਸ, ਅਤੇ ਉਹਨਾਂ ਨੂੰ ਕਦੀ ਕਸ਼ਟ ਨਹੀਂ ਆਊਗਾ। ਸੋ ਆਪਾਂ ਫਿਰ ਮਹਾਰਾਜ ਤੋਂ ਹੀ ਸਿਕਸ਼ਾ ਲੈਣੀ ਆ ਵੀ ਮਹਾਰਾਜ ਜਿੱਦਾਂ ਕਰਦੇ ਆ, ਹਰ ਪਹਿਲੇ ਵੀ ਰਾਮ ਪ੍ਰਵਿਰਤੀ ਕਰਮ ਦੜਾਇਆ ਬਲਰਾਮ ਜੀ, ਵੀ ਤੁਹਾਡੀ ਡਿਊਟੀਜ਼ ਤੁਸੀਂ ਸਮਝ ਲਓ, ਹੈ ਨਾ, ਬੰਦੇ ਆ ਉੱਥੇ ਜਨਮ। ਫਿਰ ਉਹ ਦੂਜੀ ਜਿਹੜੀ ਲਾਂ ਹੈਗੇ ਆ ਉਹਦੇ ਵਿੱਚ ਪਰਮੇਸ਼ੁਰ ਦਾ ਪਿਆਰ, ਉਹਦੇ ਨਾਲ ਨਾਲ ਤੁਹਾਡਾ ਜਿਹੜਾ ਸੰਸਾਰ ਦੇ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਵੀ ਪਿਆਰ ਜਿਹੜਾ ਹੈਗਾ ਉਹ ਨਾਲ ਚੱਲਣਾ ਚਾਹੁੰਦਾ। ਫਿਰ ਜਿਹੜਾ ਤੀਜਾ ਹੈਗਾ ਬੈਰਾਗ ਦੀ ਹੈ, ਭਗਤੀ, ਡਿਵੋਸ਼ਨ, ਅਤੇ ਚੌਥਾ ਹੈ ਪ੍ਰਪਾਇਆ, ਅਵਨਾਸੀ। ਸੋ ਇਹਦੇ ਵਿੱਚ ਜਿਹੜੇ ਨਾ ਡਿਫਰੈਂਸਿਸ ਹੁੰਦੇ, ਦੇਖੋ ਅਸੀਂ 7.2 ਬਿਲੀਅਨ ਇਨਸਾਨ ਧਰਤੀ 'ਚ ਰਹਿ ਰਹੇ ਹਾਂ, ਔਰ ਕਿਸੇ ਦਾ ਕਿਸੇ ਦੇ ਨਾਲ ਸੁਭਾਅ ਨਹੀਂ ਮਿਲੂਗਾ, ਲੇਕਿਨ ਸਾਨੂੰ ਕੋਮਨ ਗਰਾਊਂਡ ਜਿਹੜਾ ਹੈਗਾ ਉਹ ਵਿੱਚੋਂ ਲੈਣਾ ਚਾਹੀਦਾ। ਅਗਲੇ ਇਨਸਾਨ ਦੀ ਗਲਤੀਆਂ ਨੂੰ ਚਿਤਾਰਨਾ ਨਹੀਂ ਚਾਹੀਦਾ, ਉਹਦੇ ਗੁਣਾਂ ਨੂੰ ਉਭਾਰਨਾ ਚਾਹੀਦਾ। ਔਰ ਮੇਰੇ ਵੀ ਮਾਤਾ ਪਿਤਾ ਮੇਰੇ ਨਾਲ ਰਹਿੰਦੇ, ਮੇਰੇ ਬੱਚਿਆਂ ਦੇ ਨਾਲ ਰਹਿੰਦੇ ਆ, ਔਰ ਪਿੱਛੇ ਜੇ ਮੇਰੇ ਪਿਤਾ ਜੀ ਚੜ੍ਹਾਈ ਕਰ ਗਏ ਸੀ 2-3 ਮਹੀਨੇ ਪਹਿਲਾਂ, ਲੇਕਿਨ ਤਕਰੀਬਨ ਖਾਸਾ 20 ਸਾਲ ਸਾਡੇ ਨਾਲ ਉਹ ਇੱਥੇ ਵੀ ਰਹੇ ਅਤੇ ਮਾਤਾ ਜੀ ਵੀ। ਸੋ ਇਹਦੇ ਵਿੱਚ ਕਈ ਗੱਲਾਂ ਹੁਣ ਮੈਂ ਜਿਹੜੀ ਗੁਰਬਾਣੀ ਦੇ ਆਧਾਰ 'ਚ ਕਰਦਾ, ਮੈਂ ਆਪਣੇ ਦਾਦਾ ਦਾਦੀ 'ਚ ਬੜਾ ਕੁਛ ਸਿੱਖਿਆ ਜਿਹੜੇ ਮਾਂ ਬਾਪ ਉਸ ਵੇਲੇ ਨਹੀਂ ਤੁਹਾਨੂੰ ਦੇ ਸਕਦੇ। ਸੋ ਬੱਚਿਆਂ ਨੂੰ ਪਰਵਰਿਸ਼ ਵਧੇਰੀ ਕਰਨ ਵਾਸਤੇ ਇਹ ਮਾਂ ਬਾਪ ਨੂੰ ਰੋਲ ਮਾਡਲਿੰਗ ਕਰਨੀ ਪੈਣੀ ਹੈ ਉਹਨਾਂ ਨੂੰ। ਕਈ ਵਾਰ ਆਪਾਂ ਕਹਿੰਦੇ ਇਹ ਕਰ ਇਹ ਨਾ ਕਰ, ਉਹਦੇ ਨਾਲ ਬੱਚੇ ਨੂੰ ਜਿਹੜੀ ਹੈਗੀ ਜ਼ਿਆਦਾ ਸਿਕਸ਼ਾ ਨਹੀਂ ਮਿਲਦੀ। ਤੁਸੀਂ ਕਰਕੇ ਦੱਸੋ ਵੀ ਕਰਨਾ ਕੀ ਚਾਹੀਦਾ। ਡਾਕਟਰ ਸਾਹਿਬ, ਆਪਾਂ ਥੋੜ੍ਹਾ ਜਿਹਾ ਆਪਾਂ ਬਚਪਨ ਵੱਲ ਚੱਲਦੇ ਹਾਂ। ਬੱਚੇ ਜਿਹੜੇ ਇਸ ਵੇਲੇ ਪਰਿਵਾਰਾਂ ਦੇ ਪਰਿਵਾਰ ਵੇਖ ਰਹੇ ਹਨ, ਉਹਨਾਂ ਦੇ ਘਰਾਂ 'ਚ ਬੱਚੇ ਹੋਣਗੇ। ਇਹ ਅੱਜ ਕੱਲ੍ਹ ਖਾਸ ਕਰਕੇ ਅੱਜ ਕੱਲ੍ਹ ਬੱਚਿਆਂ ਨੂੰ ਰੇਜ਼ ਕਰਨ ਵਾਸਤੇ ਮਾਂ ਬਾਪ ਨੂੰ ਕਿਸ ਮੁੱਖ ਗੱਲ ਦਾ ਧਿਆਨ ਰੱਖਣਾ ਚਾਹੀਦਾ ਪਹਿਲੇ 7 ਸਾਲ? ਜਿਹੜਾ ਬਹੁਤ ਸੋਹਣਾ ਕੁਸ਼ਚਨ ਹੈਗਾ ਪੰਨੂ ਸਾਹਿਬ ਤੁਹਾਡਾ, ਪਹਿਲਾਂ ਤਾਂ ਇਹ ਹੈਗਾ ਵੀ ਜਦੋਂ ਬੱਚਾ ਜਨਮ ਲੈਂਦਾ ਜੀ, ਅਗਰ ਉਹਨੂੰ ਮਾਂ ਦਾ ਦੁੱਧ ਮਿਲਦਾ, ਬ੍ਰੈਸਟ ਫੀਡਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਜੀ, ਬੜੇ ਸਾਰੇ ਰਿਸਰਚ ਹੈਗੇ, ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ, ਔਰ ਇੱਥੇ UBC 'ਚ ਵੀ ਹੋਏ ਰਿਸਰਚ। ਜਿਹੜੇ ਬੱਚੇ ਮਾਂ ਦਾ ਦੁੱਧ ਪੀਂਦੇ ਆ ਉਹਨਾਂ ਦੀ ਇੰਟੈਲੀਜੈਂਸ ਵੀ ਵੱਧਦੀ ਹੈ, ਉਹਨਾਂ ਦੀ ਸਹਿਣਸ਼ੀਲਤਾ ਵੱਧਦੀ ਹੈ, ਉਹਨਾਂ 'ਚ ਸਬਰ ਸੰਤੋਖ ਵੱਧਦਾ,
ਉਹਨਾਂ ਦੇ ਵਿੱਚ ਕੋਈ ਸਮਾਜ ਨੂੰ ਅੱਛਾ ਕਰਨ ਦੀ ਭਾਵਨਾ ਆਉਂਦੀ ਆ, ਦਇਆਵਾਨ ਹੋਣ ਦੀ ਭਾਵਨਾ ਆਉਂਦੀ ਆ, ਉਹ ਗਨਸ ਦੇ ਪਿੱਛੇ ਘੱਟ ਜਾਂਦੇ ਆ, ਡਰੱਗਸ ਦੇ ਪਿੱਛੇ ਘੱਟ ਜਾਂਦੇ ਆ, ਵਾਇਲੈਂਸ ਦੇ ਪਿੱਛੇ ਘੱਟ ਜਾਂਦੇ। ਸੋ ਪਹਿਲਾਂ ਅਗਰ ਪ੍ਰੀਵੈਂਟਿਵ ਮੋਡ ਦੇਖਣਾ ਤਾਂ ਉਹ ਹੈਗਾ ਮਾਂ ਦਾ ਦੁੱਧ। ਕਈ ਵਾਰ ਡਿਫਿਕਲਟੀ ਹੁੰਦੀ ਆ ਵੀ ਮਾਂ ਆਪਣਾ ਦੁੱਧ ਨਹੀਂ ਦੇ ਸਕਦੀ, ਤਾਂ ਉਹਦੇ ਲਈ ਬ੍ਰੈਸਟ ਫੀਡਿੰਗ ਕਲੀਨਿਕਸ ਹੈਗੀਆਂ, ਬ੍ਰੈਸਟ ਫੀਡਿੰਗ ਸਪੋਰਟ ਗਰੁੱਪਸ ਹੈਗੇ, ਨਰਸਿਸ ਹੈਗੀਆਂ, ਕਈ ਵਾਰ ਦਵਾਈਆਂ ਦਿੱਤੀਆਂ ਜਾਂਦੀਆਂ ਜਿਹਦੇ ਨਾਲ ਦੁੱਧ ਜ਼ਿਆਦਾ ਆ ਸਕੇ, ਕਈ ਵਾਰ ਸ਼ੀਲਡਸ ਹੁੰਦੀਆਂ, ਕਈ ਵਾਰ ਮਸ਼ੀਨ ਦੇ ਨਾਲ ਪੰਪ ਕਰਕੇ ਵੀ ਆਪਾਂ ਦੇ ਸਕਦੇ। ਲੇਕਿਨ ਮਾਂ ਦਾ ਦੁੱਧ, ਕਿਉਂਕਿ ਕੁਦਰਤ ਨੇ ਉਹ ਦੁੱਧ ਉਸ ਬੱਚੇ ਵਾਸਤੇ ਬਣਾਇਆ, ਔਰ ਤੁਸੀਂ ਹੈਰਾਨ ਹੋ ਗਏ, ਹਰ ਮਾਂ ਦਾ ਦੁੱਧ ਉਸ ਬੱਚੇ ਦੇ ਲਈ ਉਹ ਵੱਖਰਾ ਹੋਊਗਾ। ਜਿੱਦਾਂ ਆਪਾਂ ਫਾਰਮੂਲਰ ਨੇ ਉਹ ਸਾਰਾ ਸਟੈਂਡਰਡਾਈਜ਼ ਹੁੰਦਾ, ਹਾਂਜੀ, ਭਾਵੇਂ ਇੱਥੋਂ ਬਾਏ ਕਰੋ, ਟੋਰੋਂਟੋ ਬਾਏ ਕਰੋ, ਉਹ ਫਾਰਮੂਲਰ ਵਿੱਚ ਓਨੇ ਨਿਊਟ੍ਰੀਐਂਟਸ ਹੋਣਗੇ, ਹਾਂਜੀ, ਬਟ ਹਰ ਇੱਕ ਮਾਂ ਦਾ ਜਿਹੜਾ ਦੁੱਧ ਹੈ ਉਹ ਡਿਫਰੈਂਟ ਹੋਊਗਾ, ਉਸ ਬੱਚੇ ਦੇ ਲਈ ਟੇਲਰਮੇਡ ਕੁਦਰਤ ਨੇ ਬਣਾਇਆ ਹੁੰਦਾ ਵੀ ਉਹਦੀ ਲੋੜਾਂ ਕਿਹੜੀਆਂ ਹੈਗੀਆਂ ਉਸ ਹਿਸਾਬ ਦੇ ਨਾਲ। ਔਰ ਅਗਰ ਪ੍ਰੀਮੈਚਰ ਬੱਚਾ ਹੈਗਾ ਟਾਈਮ ਤੋਂ ਪਹਿਲਾਂ, ਉਹਦੇ ਲਈ ਫੈਟ ਪ੍ਰੋਟੀਨ ਜ਼ਿਆਦਾ ਹੁੰਦਾ। ਕੁਦਰਤ ਦੇਖੋ ਇੰਨੀ ਮਤਲਬ ਇੰਟੈਲੀਜੈਂਟ ਹੈਗੀ, ਅਗਰ ਬੱਚੇ ਟਵਿਨਸ ਆ, ਟ੍ਰਿਪਲੇਟਸ ਆ, ਦੋ ਹੋ ਗਏ, ਤਿੰਨ ਹੋ ਗਏ, ਪੰਜ, ਉਨਾ ਜ਼ਿਆਦਾ ਦੁੱਧ ਬਣਨਾ ਸ਼ੁਰੂ ਹੋ ਜਾਂਦਾ। ਸੋ ਆਪਾਂ ਜਿਹੜਾ ਹੈਗਾ ਕੁਦਰਤ ਦੇ ਨਾਲ, ਨੇਚਰ ਦੇ ਨਾਲ ਖਿਲਵਾੜ ਨਾ ਕਰੀਏ। ਲੇਕਿਨ ਡਾਕਟਰ ਸਾਹਿਬ, ਪਿਛਲੇ ਸਮੇਂ ਦੇ ਵਿੱਚ ਇਹ ਇਹੋ ਜਿਹਾ ਸਮਾਂ ਆਇਆ ਕਿ ਮਦਰਸ ਬੱਚਿਆਂ ਨੂੰ ਆਪਣੀ ਇਹ ਦੁੱਧ ਦੇ ਕੇ ਨਹੀਂ ਖੁਸ਼ ਸਨ। ਸੋ ਉਹਦੇ ਨਾਲ ਮਾਵਾਂ ਨੂੰ ਕਿਹੜੇ ਨੁਕਸਾਨ ਹੋਏ ਹਨ, ਉਸ ਬਾਰੇ ਵੀ ਦੱਸੋ। ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈਗਾ। ਕਈ ਵਾਰ ਨਾ ਫੈਸ਼ਨ ਇੰਡਸਟਰੀ ਜਿਹੜੀ ਹੈਗੀ ਹੈ ਕੰਮ ਖਰਾਬ ਕਰ ਦਿੰਦੀ ਹੈ ਵੀ ਛਾਤੀ ਢਲਕਣ ਲੱਗ ਪੈਣੀ ਆ, ਵਗੈਰਾ ਵਗੈਰਾ, ਹੈ ਨਾ। ਹਾਂਜੀ, ਅਗਰ ਮਾਵਾਂ ਦੁੱਧ ਨਹੀਂ ਦਿੰਦੀਆਂ ਅਤੇ ਜਿਹੜਾ ਐਸਟ੍ਰੋਜਨ ਜਿਹੜਾ ਹਾਰਮੋਨ ਆ ਉਹ ਜ਼ਿਆਦਾ ਇਫੈਕਟ ਕਰਦਾ ਛਾਤੀ ਦੇ ਉੱਤੇ, ਅਤੇ ਬ੍ਰੈਸਟ ਕੈਂਸਰ ਦੇ ਜਿਹੜੇ ਚਾਂਸਸ ਵੱਧ ਜਾਂਦੇ। ਦੂਜਾ, ਅਗਰ ਮਾਂ ਆਪਣਾ ਦੁੱਧ ਦਿੰਦੀ ਹੈ, 500 ਕੈਲਰੀਜ਼ ਉਹਦੀਆਂ ਘੱਟਦੀਆਂ, ਵੀ ਜਿਹੜਾ ਵਜ਼ਨ ਉਹਨੇ ਗੇਨ ਕੀਤਾ ਸੀ ਹੌਲੀ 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 3 ਤੋਂ 6 ਮਹੀਨੇ 'ਚ ਉਹਦਾ ਘੱਟ ਜਾਊਗਾ। ਅੱਛਾ। ਤੀਜੀ ਗੱਲ ਹੈਗੀ ਆ ਵੀ ਜਿਹੜੀ ਮਾਂ ਹੈਗੀ ਆ ਜਦੋਂ ਆਪਣਾ ਦੁੱਧ ਪਿਲਾਉਂਦੀ ਆ, ਤੁਸੀਂ ਦੇਖੋ 4 ਚੀਜ਼ਾਂ ਹੁੰਦੀਆਂ। ਪਹਿਲਾਂ ਤਾਂ ਉਹਦੀ ਅੱਖਾਂ ਬੱਚੇ ਦੀ ਅੱਖਾਂ ਦੇ ਨਾਲ ਮਿਲਣਗੀਆਂ, ਉਹਦਾ ਚਮੜਾ ਬੱਚੇ ਦੇ ਚਮੜੇ ਦੇ ਨਾਲ ਟੱਚ ਹੋਊਗਾ, ਉਹਦੀ ਜਿਹੜੀ ਸਮੈਲ ਆ ਬੱਚਾ ਸੁੰਘਦਾ, ਅਤੇ ਉਹ ਨਾਲ ਕੁਛ ਨਾ ਕੁਛ ਗੁਣਗੁਣਾਓਗੇ। ਸੋ 4 ਪਾਸੇ ਮਾਨਸਿਕ ਵਿਕਾਸ ਹੋ ਰਿਹਾ ਬੱਚੇ ਦਾ। ਸੋ ਇਹ ਜਿਹੜਾ ਹੈਗਾ ਗਾਂ ਚੱਲ ਕੇ ਬੱਚੇ ਦੀ ਅਪਬ੍ਰਿੰਗਿੰਗ 'ਚ ਵਿੱਚ ਬਹੁਤ ਸਹਾਈ ਹੁੰਦਾ। ਦੂਜੀ ਗੱਲ ਹੈਗੀ ਆ ਵੀ ਜਿਉਂ ਜਿਉਂ ਬੱਚਾ ਵੱਡਾ ਹੁੰਦਾ ਉਹਨੂੰ ਅੱਛਾ ਖਾਣਾ ਦਿਉ। ਮੈਂ ਦੇਖਦਾ ਮੋਸਟਲੀ ਸਾਡੇ ਇੱਥੇ ਪਰਿਵਾਰਾਂ 'ਚ ਜਦੋਂ ਬੱਚਾ 1.5-2 ਸਾਲ ਦਾ ਹੋ ਜਾਂਦਾ, ਉਹਨੂੰ ਬੋਤਲਾਂ ਦੁੱਧ ਦੀਆਂ ਭਰ ਭਰ ਕੇ ਬਹੁਤ ਦਿੰਦੇ। ਦੁੱਧ 2 ਸਾਲ ਤੋਂ 12 ਸਾਲ ਤੱਕ ਸਿਰਫ 500 ਮਿਲੀਲੀਟਰ ਦੀ ਲੋੜ ਹੁੰਦੀ ਹੈ, 250 ਸਵੇਰੇ, 250 ਸ਼ਾਮ ਨੂੰ। ਲੇਕਿਨ ਸਾਨੂੰ ਸਬਜ਼ੀਆਂ, ਫਰੂਟ, ਦਾਲਾਂ, ਕਾਲੇ ਚਨੇ, ਰਾਜਮਾਂਹ, ਔਰ ਜਿਹੜੇ ਨੋਨ ਵੈਜ ਖਾਂਦੇ ਆ, ਮਤਲਬ ਉਸ ਪੱਖ ਵੀ ਠੀਕ ਆ, ਉਹਨੂੰ ਮੈਂ ਕਹਿੰਦਾ ਰੇਨਬੋ ਡਾਇਟ। ਜਿੱਦਾਂ ਸਤਰੰਗੀ ਪੀਂਘ ਹੁੰਦੀ ਆ, ਹਾਂਜੀ, ਲਾਲ ਰੰਗ ਤੋਂ ਤੁਸੀਂ ਵਾਟਰਮੈਲਨ ਲੈ ਲਓ, ਖਰਬੂਜਾ ਲੈ ਲਓ, ਸਟ੍ਰੋਬੇਰੀ ਲੈ ਲਓ, ਐਪਲ ਲੈ ਲਓ, ਟਮਾਟਰ ਲੈ ਲਓ, ਔਰੇਂਜ ਤੋਂ ਔਰੇਂਜ ਲੈ ਲਓ, ਗਾਜਰਾਂ ਲੈ ਲਓ, ਬਲੂ ਤੋਂ ਬਲੂਬੈਰੀ ਲੈ ਲਓ, ਹਰੇ 'ਚ ਤਾਂ ਹੈ ਹੀ ਸਾਡੇ ਕੋਲ ਸਾਗ ਹੈਗਾ ਜੀ, ਲੈਟਸ ਆ, ਬਰੋਕਲੀ ਹੈਗੀ ਆ, ਹਰੇ ਮਟਰ ਆ, ਖੀਰਾ ਹੈਗਾ, ਸੈਲਰੀ ਹੈਗੀ। ਸੋ ਹਰ ਇੱਕ ਰੰਗ ਨੂੰ ਇਸਤੇਮਾਲ ਕਰਨਾ ਚਾਹੀਦਾ। ਇਸ ਵੇਲੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਲਾਈਵ ਪ੍ਰੋਗਰਾਮ ਚੱਲ ਰਿਹਾ ਸੁਰਸਾਗਰ ਟੈਲੀਵਿਜ਼ਨ 'ਤੇ। ਤੁਸੀਂ ਇਸ ਵੇਲੇ ਡਾਕਟਰ ਪ੍ਰਗਟ ਸਿੰਘ ਭੁਰਜੀ ਦੇ ਨਾਲ ਇਹ ਵਿਸ਼ੇਸ਼ ਗੱਲਬਾਤ ਦੇਖ ਰਹੇ ਹੋ। ਜੇਕਰ ਆਪ ਜੀ ਦਾ ਕੋਈ ਸਵਾਲ ਹੋਵੇ ਜ਼ਰੂਰ ਤੁਸੀਂ ਕਾਲ ਕਰਨਾ। ਬੱਚਿਆਂ ਦੇ ਸਪੈਸ਼ਲਿਸਟ ਹਨ ਅਤੇ ਨਾਲ ਦੀ ਨਾਲ ਕਿਹੜੀਆਂ ਗੱਲਾਂ ਦਾ ਮਾਵਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਉਸ 'ਤੇ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ। ਸੋ ਜੇਕਰ ਤੁਸੀਂ ਮਾਂ ਬਣ ਜਾ ਰਹੇ ਹੋ ਜਾਂ ਇਸ ਵੇਲੇ ਮਾਂ ਹੋ ਤਾਂ ਜ਼ਰੂਰ ਤੁਸੀਂ ਇਸ ਗੱਲ ਦਾ ਧਿਆਨ ਰੱਖੋ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਡਾਕਟਰ ਸਾਹਿਬ ਜਿਹੜੀਆਂ ਦਾਦੀਆਂ ਹੁੰਦੀਆਂ ਸਨ ਉਹ ਬੜੇ ਓੜ ਪੋੜ ਜਾਂਦੀਆਂ ਸਨ, ਅਤੇ ਅੱਜ ਦੇ ਜ਼ਮਾਨੇ ਵਿੱਚ ਉਹ ਦਾਦੀਆਂ ਦੇ ਓੜ ਪੋੜ ਡਾਕਟਰ ਕਹਿੰਦੇ ਹਨ ਕਿ ਨਹੀਂ ਠੀਕ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਓੜ ਪੋੜ ਜਿਹੜੇ ਹੁੰਦੇ ਸਨ ਉਹ ਠੀਕ ਹੁੰਦੇ ਸਨ ਜਿਸ ਟਾਈਮ 'ਤੇ ਬੱਚੇ ਨੂੰ, ਨਵੇਂ ਜੰਮੇ ਬੱਚੇ ਨੂੰ ਉਹ ਨਿੱਕੀਆਂ ਨਿੱਕੀਆਂ ਕੋਈ ਨਾ ਕੋਈ ਫਾਰਮੂਲੇ ਦੱਸਦੇ ਸਨ, ਨੁਸਖੇ ਦੱਸਦੇ ਸਨ? ਹਾਂਜੀ, ਮੈਂ ਤਾਂ ਇਹ ਸੱਚ ਹੈਗਾ ਵੀ ਜਿਹੜੇ ਅਗਰ ਬਜ਼ੁਰਗ ਹੈਗੇ ਸਾਡੇ ਨਾਲ, ਕਿਉਂਕਿ ਉਹਨਾਂ ਨੇ ਇਸ ਪ੍ਰੋਸੈਸ ਤੋਂ ਗਏ ਹੁੰਦੇ ਆ, ਔਰ ਖਾਸ ਕਰਕੇ ਜਿਹੜੇ ਪਹਿਲੀ ਵਾਰੀ ਪੇਰੈਂਟ ਬਣਦੇ ਆ, ਉਹਨਾਂ ਨੂੰ ਕਈ ਵਾਰ ਬੇਸਿਕਸ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਸੋ ਐਕਸਪੀਰੀਅੰਸਡ ਅਗਰ ਦਾਦਾ ਦਾਦੀ ਜਾਂ ਨਾਨਾ ਨਾਨੀ ਜਾਂ ਕੋਈ ਵੀ ਹੋਵੇ, ਤਾਂ ਉਹਨਾਂ ਦਾ ਫਾਇਦਾ ਹੀ ਆ, ਕੋਈ ਨੁਕਸਾਨ ਨਹੀਂ ਹੈਗਾ। ਕਈ ਵਾਰ ਜਿਹੜੇ ਆਧੁਨਿਕ ਜਿਹੜੇ ਸਾਇੰਟਿਫਿਕ ਗੱਲਾਂ ਹੈਗੀਆਂ ਪੁਰਾਣੇ ਗੱਲ 'ਚ ਢੁੱਕਦੀਆਂ ਨਹੀਂ ਆ, ਲੇਕਿਨ ਆਪਾਂ ਉੱਥੇ ਲੜਾਈ ਨਹੀਂ ਕ੍ਰੀਏਟ ਕਰਨੀ, ਕਿਉਂਕਿ ਉਹਨਾਂ ਦੀ ਭਾਵਨਾ ਜਿਹੜੀ ਹੈਗੀ ਉਹ ਠੀਕ ਹੁੰਦੀ ਆ, ਪ੍ਰੇਮ ਦੀ ਹੁੰਦੀ। ਸੋ ਇੱਥੇ ਫਿਰ ਕਹਿੰਦਾ ਆਪਾਂ ਕਮਿਊਨੀਕੇਸ਼ਨ ਜਾਂ ਡਾਇਲੋਗ ਦੇ ਨਾਲ ਗੱਲ ਨੂੰ ਸਮਝਾਉਣਾ। ਹਾਂਜੀ ਡਾਕਟਰ ਸਾਹਿਬ, ਆਪਾਂ ਨਾਲ ਦੀ ਨਾਲ ਕਾਲਸ ਵੀ ਲੈਂਦੇ ਹਾਂ ਅਤੇ ਨਾਲ ਦੀ ਨਾਲ ਆਪਾਂ ਆਪਣੀ ਗੱਲ ਨੂੰ ਵੀ ਉਸੇ ਪ੍ਰਕਾਰ ਜਾਰੀ ਰੱਖਾਂਗੇ। ਸੁਰ ਸਾਗਰ, ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਇੱਕ ਕੁਐਸਚਨ ਸੀਗਾ ਜੀ, ਜਿੱਦਾਂ ਵੀ ਅੱਜ ਕੱਲ ਜਿੱਦਾਂ ਟੀਵੀ ਤੇ ਮੋਬਾਈਲ ਦਾ ਬਹੁਤ ਜ਼ਿਆਦਾ ਯੋਗਾ ਆ ਗਿਆ, ਹੈ ਨਾ ਜੀ, ਨਿਆਣਾ ਜਦੋਂ
चार पांच महीनों का होंदा उदों तुहाडे हत्थों फोन फड़न लग जांदा जां टीवी वल वाला वेखण लग जांदा। मैं पूछना भी जदों अपना छोटा न्याणा तुरन लग जांदा उहनूं किहो जिहियां एक्टिविटीज पाईए वी उह इहनां चीज़ां तों थोड़ा जिहा पासा रखे। बहुत सोहना सवाल हैगा वीर जी तुहाडा। पहली गल तां बहुत सारा रिसर्च आया और खास करके आस्ट्रेलिया तों भी दो साल तों थले बच्चा टीवी ना ही देखे तां चंगी गल। अच्छा जी। बिल्कुल ना, कोई वीडियो गेम नहीं, कोई स्मार्टफोन की पिक्चर नहीं, कोई यूट्यूब नहीं, कोई मूवीज़ नहीं, कोई टीवी नहीं जी। और तो होर वो जिहड़े आस्ट्रेलियन रिसर्च कहिंदे भी उन्हां दी अख दी विकास और अख दे पिछला पड़दा उहदे विच भी ग्रोथ विच फर्क पैंदा। अच्छा जी। सो जिद्दां साडे माँ बाप ने कीता सी सानू भी साडे नाल खेडदे सी, मलदे सी, गेम्स अपना लुका छुपी, लोहड़ियाँ, बाहर मतलब मौसम ठीक है बाहर घूमन फिरन जाओ, क्योंकि जिहड़ा बच्चा है ना बाहर पार्क च लग के जाओगे उतों बड़ा कुछ लर्न करेगा। और मैं चाहना भी जिथे भी तुहाडा मौसम हैगा जिस हिसाब का उस हिसाब के नाल तुहानू ये जिहड़े हैगे स्ट्रैटेजीज क्रिएट करने पैने आ, उहदे च तुहानू टाइम आप देना पैना। जिहड़ा ना पेरेंट पी ए आर ई एन टी, अगर आपां इहनू दो लफ्ज़ां दे विच कहीए और पी ए दे बाद पे वाई करिए तो बनता पे रेंट। तुहानू रेंट तो देना पैना, तुहानू टाइम इनवैसट करना पैना। जिन्ना टाइम इनवैसट करोगे उन्ना बच्चा तुहाडा जिहड़ा हैगा ठीक रहेगा। तुहानू रोल मॉडलिंग करके चलना चाहिए। अगर तुसीं आप ही टीवी मूहरे बैठे हो और बच्चा उत्थे साल दा हैगा तो उन्हें भी तुहाडे नाल बह जाना। सो तुहानू आप अवॉइड करके टीवी नूं छुट्टी देनी पैणी है, उदों नाल बच्चों नूं बिजी रखना पैना, भावें कोई बोर्ड गेम हो जाए, कोई होर जिद्दां सप सीढ़ी हुंदी सी वगैरह थोड़ा वड्डा वो भी ठीक आ, या कोई चैस की गेम हो जाए या स्क्रैबल हो जाए या ईवन जिवें ताश दे नाल भाबी खेडदे आ या होर जिहड़े हसम। लेकिन जिस तरह अपने दर्शक ने भी कॉल किया दस्या, वीर जी तुहाडा होर भी कोई सवाल होए जरूर पुछना, जिस तरह उन्होंने कहा कि फोन आईपैड की वह देने चाहिए जाए? नहीं, दो साल तो थले बिल्कुल नहीं, उहदा कोई बेनीफिट नहीं है, उहदा नुकसान ही नुकसान हैगा। जो बच्चा वड्डा हुंदा थोड़ा जिहा उहदे विच फिर तुसीं लिमिट पाओ। ਜਿਹੜਾ ਨਾ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਿਹੜਾ ਬੱਚਾ ਹਾਈ ਸਕੂਲ ਤੋਂ ਥੱਲੇ ਆ, ਸਕੂਲ ਗੋਇੰਗ ਹੈਗਾ ਜਾਂ ਪ੍ਰੀ ਸਕੂਲ, ਉਹਨੂੰ ਇੱਕ ਘੰਟੇ ਤੋਂ ਜ਼ਿਆਦਾ ਟਿਊਬ ਟਾਈਮ ਤੋਂ ਲੋੜ ਨਹੀਂ ਹੈ। ਟਿਊਬ ਟਾਈਮ ਮੀਨਸ ਸਮਾਰਟਫੋਨ, ਆਈਪੈਡ, ਟੀ ਵੀ, ਕੰਪਿਊਟਰ ਐਕਸੈਕਟਰਾ। ਜਿਹੜਾ ਹਾਈ ਸਕੂਲ 'ਚ ਆ ਉਹਨੂੰ ਦੋ ਘੰਟੇ ਤੱਕ, ਕਿਉਂਕਿ ਉਹਦਾ ਹੋਮਵਰਕ ਅੱਜ ਕੱਲ੍ਹ ਔਨਲਾਈਨ ਕਰਨਾ ਪੈਂਦਾ, ਬੱਚਿਆਂ ਨੂੰ ਰਿਸਰਚ ਕਰਨੀ ਪੈਂਦੀ। ਹਾਂਜੀ ਵੀਰ ਜੀ, ਆਪ ਜੀ ਦਾ ਹੋਰ ਸਵਾਲ ਕੋਈ? ਹਾਂਜੀ, ਮੈਂ ਇੱਕ ਗੱਲ ਪੁੱਛਣੀ ਸੀਗੀ, ਜਿੱਦਾਂ ਆਪਣੇ ਮੇਰੇ ਬੇਬੀ ਹੈ ਨਾ ਉਹ 7 ਕੁ ਮਹੀਨੇ ਦੀ ਹੈ ਤੇ ਉਹਨੂੰ ਅਸੀਂ ਇੱਕ ਬੁੱਕ ਲਿਆਂਦੀ ਇੱਥੋਂ, ਉਹਦੇ ਤੇ ਯਾਨੀ ਕਿ ਏ ਬੀ ਸੀ ਡੀ ਉਹ ਸਾਰਾ ਕੁਛ ਦਿੱਤਾ ਵਾ, ਉਹ ਬਹੁਤ ਲਾਈਕ ਕਰਦੀ ਆ ਇਹੋ ਜਿਹੀਆਂ ਗੇਮਾਂ ਜਾਂ ਪਜਲਿੰਗ ਵਾਲੀਆਂ ਗੇਮਾਂ, ਤਾਂ ਇੱਕ ਛੋਟੇ ਜਵਾਕ ਵਾਸਤੇ ਠੀਕ ਆ ਕਹਿੰਦਾ। ਬਿਲਕੁਲ, ਤੁਸੀਂ ਏ ਬੀ ਸੀ ਡੀ ਦੇ ਨਾਲ ਊੜਾ ਐੜਾ ਈੜੀ ਸੱਸਾ ਵੀ ਕਹੋ, ਤੁਸੀਂ ਹੋਰ ਚੀਜ਼ਾਂ ਵੀ ਗੁਣਗੁਣਾਓ, ਗੀਤ ਗਾਓ, ਗੁਰੂਆਂ ਦੀ ਗੱਲਾਂ ਕਰੋ, ਕੀਰਤਨ ਲਾਓ, ਕੀਰਤਨ ਸੁਣੋ, ਸਾਰੀਆਂ ਚੀਜ਼ਾਂ। ਜਿਹੜਾ ਨਾ ਬੱਚੇ ਦਾ ਕੰਨ ਹੈਗਾ ਉਹ ਸੁਣ ਰਿਹਾ ਸਾਰਾ ਕੁਛ, ਉਹਦੀ ਅੱਖਾਂ ਸਾਰੀਆਂ ਦੇਖ ਰਹੀਆਂ ਔਰ ਬ੍ਰੇਨ ਜਿਹੜਾ ਹੈਗਾ ਉਹਦਾ ਡੈਵਲਪ ਹੋ ਰਿਹਾ। ਜਿਹੜੇ ਪਹਿਲੇ 3 ਸਾਲ ਹੈ ਨਾ ਉਹ ਤੁਹਾਡੇ ਫਾਊਂਡੇਸ਼ਨ ਹੈ ਬ੍ਰੇਨ ਦੇ ਵਿਕਾਸ 'ਚ। ਜਿਹੜਾ ਤੁਹਾਡੇ ਪਹਿਲੇ 3 ਸਾਲ ਸਾਂਭੇ ਗਏ ਉਹਦੇ ਉੱਤੇ ਜਿੰਨੀ ਵੱਡੀ ਇਮਾਰਤ ਇਰੈਕਟ ਕਰ ਲਓ। ਜੋ ਤੁਸੀਂ ਕਰ ਰਹੇ ਸਹੀ ਕਰ ਰਹੇ ਵੀਰ ਜੀ। ਥੈਂਕ ਯੂ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਜੀ ਆਪ ਜੀ ਦਾ, ਧੰਨਵਾਦ ਜੀ। ਅੱਛਾ ਡਾਕਟਰ ਸਾਹਿਬ, ਥੋੜ੍ਹਾ ਜਿਹਾ ਹੋਰ ਪਛਾਣ ਜਾਣਾ ਚਾਹੁੰਦਾ, ਜਿਸ ਟਾਈਮ 'ਤੇ ਬੇਬੀ ਮਾਤਾ ਦੇ ਕੁੱਖ ਦੇ ਵਿੱਚ ਹੁੰਦਾ ਜੀ, ਜੀ ਉਸ ਟਾਈਮ 'ਤੇ ਕਿਹੋ ਜਿਹਾ ਵਾਤਾਵਰਨ ਘਰ ਦੇ ਵਿੱਚ ਹੋਣਾ ਚਾਹੀਦਾ ਅਤੇ ਕਿਹੋ ਜਿਹਾ ਲੇਡੀਜ਼ ਨੂੰ ਖਾਣਾ ਚਾਹੀਦਾ? ਬਹੁਤ ਸੋਹਣਾ ਤੁਹਾਡਾ ਸਵਾਲ ਹੈਗਾ। ਜਿੱਦਾਂ ਅਗਰ ਮਦਰ ਪ੍ਰੈਗਨੈਂਟ ਹੈ ਔਰ ਉਹਦੀ ਗਰਭ ਔਰ ਉਹਦੀ ਕੁੱਖ ਜਾਂ ਯੂਟਰਸ 'ਚ ਬੇਬੀ ਪਣਪ ਰਿਹਾ, ਹਾਂਜੀ, ਸੋ ਆਪਣੇ ਨਾਲ ਨਾਲ ਉਹ ਬੱਚੇ ਦੇ ਲਈ ਵੀ ਉਹਨੂੰ ਖਾਣਾ ਥੋੜ੍ਹਾ ਜ਼ਿਆਦਾ ਕਰਨਾ ਪੈਣਾ ਜੀ। ਔਰ ਉਹਦੇ ਵਿੱਚ ਪੌਸ਼ਟਿਕ ਆਹਾਰ ਆ, ਜਿਹਦੇ ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਵੀ ਸਬਜ਼ੀਆਂ, ਫਰੂਟ, ਰੰਗਦਾਰ ਚੀਜ਼ਾਂ, ਪ੍ਰੋਟੀਨ ਵਗੈਰਾ ਜ਼ਿਆਦਾ ਹੋਣੀ ਚਾਹੀਦੀ ਆ। ਹਾਂਜੀ। ਦੂਜੀ ਗੱਲ, ਉਹਦੇ ਨਾਲ ਨਾਲ ਖੁਸ਼ਹਾਲੀ ਦਾ ਮੌਸਮ ਹੋਣਾ ਚਾਹੀਦਾ, ਖੁਸ਼ਹਾਲੀ ਦਾ ਵਾਤਾਵਰਣ ਹੋਣਾ ਚਾਹੀਦਾ, ਕਿਉਂਕਿ ਬੱਚੇ ਦੀ ਮਾਂ ਅਗਰ ਦੁਖੀ ਆ ਤਾਂ ਬੱਚੇ ਦੇ ਉੱਤੇ ਵੀ ਉਹ ਇਮੋਸ਼ਨਲ ਅਸਰ ਪੈਂਦਾ। ਸੋ ਕੋਸ਼ਿਸ਼ ਕੀਤੀ ਜਾਏ ਵੀ ਉਹ ਖੁਸ਼ ਰਹੇ, ਜਿਹੜਾ ਮਾਹੌਲ ਜਿਹੜਾ ਹੈਗਾ ਉਹ ਟੈਂਸ ਨਾ ਹੋਵੇ, ਸਟ੍ਰੈਸਫੁਲ ਨਾ ਹੋਵੇ। ਅੱਛਾ ਡਾਕਟਰ ਸਾਹਿਬ, ਜਿਹੜੇ ਵੀ ਧਰਮ ਦੇ ਵਿੱਚ ਉਹ ਜੋੜਾ ਹੈ, ਲੇਡੀ ਹੈ, ਉਸਨੂੰ ਉਹਦੀ ਕਿਸ ਤਰ੍ਹਾਂ ਪ੍ਰੈਕਟਿਸ ਕਰਨੀ ਚਾਹੀਦੀ ਹੈ ਕਿ ਉਸ ਧਰਮ ਦੀਆਂ ਗੱਲਾਂ ਜਾਂ ਫਿਰ ਉਸ ਜਿਸ ਇਸ ਨੂੰ ਉਹ ਮੰਨਦੇ ਹਨ ਉਹ ਬੱਚੇ 'ਤੇ ਕੋਈ ਅਸਰ ਛੱਡਦੀਆਂ ਹਨ? ਬਿਲਕੁਲ ਛੱਡਦੇ ਹਾਂ, ਬਿਲਕੁਲ ਛੱਡਦੇ ਹਾਂ। ਔਰ ਜਿਹੜੇ ਵੀ ਧਰਮ ਦੇ ਹੈਗੇ, ਭਾਵੇਂ ਜਿੱਦਾਂ ਹੁਣ ਅਗਰ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ, ਅਗਰ ਉਹ ਜਪਜੀ ਸਾਹਿਬ ਜਾਂ ਸੁਖਮਣੀ ਸਾਹਿਬ ਦੇ ਕਸ਼ਟਪਤੀ ਜਾਂ ਵਾਹਿਗੁਰੂ ਦਾ ਵੀ ਸਿਮਰਨ ਕਰ ਲਵੇ, ਹੈ ਨਾ, ਉਹਦੇ ਨਾਲ ਬੱਚੇ ਤੱਕ ਵੀ ਉਹ ਗੱਲ ਅੱਪੜਦੇ। ਅਗਰ ਇਸਲਾਮ ਹੈਗੇ ਆ ਤਾਂ ਉਸ ਹਿਸਾਬ ਨਾਲ ਅੱਲਾਹੂ, ਜਾਂ ਹਿੰਦੂ ਹੈਗੇ ਆ ਤਾਂ ਰਮਾਇਣ, ਮਹਾਂਭਾਰਤ, ਵੇਦ ਵਗੈਰਾ, ਕਿਉਂਕਿ ਜਿਹੜੀ ਰੂਹਾਨੀਅਤ ਪੱਖ ਹੈਗੀ ਆ ਉਹ ਵੀ ਅਗਰ ਆਪਾਂ ਨਾਲ ਰੱਖੀਏ ਤਾਂ ਬੱਚਾ ਜਿਹੜਾ ਹੈਗਾ ਤੁਹਾਡਾ ਹੋਰ ਜ਼ਿਆਦਾ
अच्छी तरह मतलब पनपूगा। मैं बाहर की गल तो नहीं दसदा, मैं अपने ही घर की गल दसदा। जो मेरी पहली गुड्डी हूँ वो मेडिसिन की डिग्री फिनिश हो रही है, उन्हें कार्डियोलॉजिस्ट बनना, जब मेरी वाइफ प्रैगनेंट सी हाँ तो जी उदों असी यही गल रखते सी, तुसी हैरान हो गए, क्लासिकल म्यूजिक च वो क्लासिकल म्यूजिक च कीर्तन करती है। वाह हालांकि मैंने और मेरी वाइफ को क्लासिकल म्यूजिक च कीर्तन करना अच्छा, नहीं आता। लो जी आप नेक्स्ट कॉल भी जी लेंगे जी तो नाल दी नाल आप वार्ता जारी रखेंगे। सुरसागर हेलो हेलो। जी हाँ सत श्री अकाल जी। जी सत श्री अकाल वीर जी। हाँ जी मेरे मेरा क्वेश्चन सगा डॉक्टर साहब से पूछना सगा। हाँ जी हाँ वीर जी। कि जेडे वेजिटेरियन जिस डाइट वास्ते ना एक दिन रेडियो से टॉक शो जी डॉक्टर साहब दस रहे थे कि B12 बहुत जरूरी हैगा। जी जी हाँ जी। जिवें ना जिहड़ा मीट है उहदे च B12 काफ़ी ज़्यादा, और हाँ वेजिटेबल जी सोर्स से तुहानूं मिलेगा मोस्टली कलरफुल चीज़ां, तो फिर तुहानूं रंगदार चीज़ां च होना पैना। और कई व्यक्तियों को B12 की घाट भी पै जाती है, फिर उन्हां दी कीड़ियां जिवें हाथ च तुरन लग पैंदियां, थोड़ा थोड़ा जिवें फटीक होने लग पैंदी है। और कई बार जिहड़ा B12 आपां इनफ खाइए भी, अगर उन्हों आपां सप्लीमेंट भी लै लीए, 15% लोगों से ना एक इंट्रेंसिक फैक्टर हों, जिदा B12 ने आंतड़ियाँ तो ना एक इंट्रेंसिक फैक्टर उत्ते लैंड होकर साड़ी आंतड़ियाँ तो अंदर खून च जाना, वो 15% लोगों से मिसिंग हों। इसलिए भावें मूहरा आप खाई भी जाइए, लेकिन अगर वो इंट्रेंसिक फैक्टर ठीक नहीं है तो थोड़े अंदर नहीं जाना, सो थोड़ी घटती जानी है। सो इसलिए कई बार ब्लड टेस्ट करवाना पैंता और वो टीके दे नाल ही कईयों ठीक हों। सो B12 जिथे आयरन की लोड हैगी, वाइटमिन डी की लोड हैगी, उत्थे B12 के जिहड़े हैगे फूड उन्हां दे भी लोड़ है। अगर तुसी BC च हैगे तो मैं तुहानूं एक नंबर दे दिंदा डाइटिशन दा, हाँ जी 604-732-9191। यह हैगा डायल ए डाइटिशन, तुसी अपनी भाषा से डायल करके उन्हां नूं सारा कुछ अपने खाने या खुराक बारे पता कर सकते हो, और फ्री सर्विस हैगी गवर्नमेंट ऑफ BC दी। भाई साहब आप जी का होर कोई सवाल? नहीं बस थैंक यू जी। ओके थैंक यू। जिस तरह B12 की गल आई है कि इहदी बहुत जी जी इंपोर्टेंस है बॉडी दे विच, लेकिन जेकर कोई मीट नहीं खाता फिर वो कोल की होर इस तो इलावा चारा है जी? हाँ जी जिदा मैं जिक्र किया B12 का ना, जो रंगदार चीज़ा है, हाँ जी साग हो गया, पालक हो गई, मेथी हो गई, टमाटर हो गए, मशरूम हो गए, हाँ जी गाजर, तो जोड़ा एसपरेगस हों, इन सारे हैगा। और जिमें अगर आप मैं एक दो तीन चार वाला एक फॉर्मूला बनाया, हाँ भी जी एक बार तो प्रोटीन चाहिए 24 घंटे च, अच्छा जी, तो दो बारी मिल्क प्रोडक्ट चाहिए आ, 3 बारी तो दाने चाहिए आ, भी अच्छा चौल हो गए या कणक हो गई या मक्की हो गई, जी तो 4 बारी फ्रूट तो 4 बारी सब्जियां चाहिए। सो आप जो नंबर 4 है वो असी थोड़ा जहा पिछे चले जाने, सो भावें कच्चिया ही होन, तो जरूरी नहीं है भी पक्की सब्जी हो। सो 1, 2, 3, 4 के आधार पर रहना, और जिदा जिहड़ा नंबर मैं दिता सी 732-9191 उहदे विच होर वधेरी जानकारी आपां लै सकदे हां। ये डॉक्टर साहब वैसे ये सवाल जिहड़ा मैं करन जा रहा कुछ हट के है, जी जी जिस तरह अपने धर्म दे विच मोस्टली ये कहा जाता कि मीट नहीं खाना, जी जां हिंदू धर्म दे विच भी मीट नूं जी मनाई है, जी कि बचपन दे विच बच्चियां नूं मीट देना उन्हां दी बॉडी मुताबक ठीक है? कि बच्चे हजम कर सकते हैं मीट नूं? बहुत सोहना सवाल तुसी लैके आंदा, और मैं इनू थोड़ा लॉजिक दे नाल जवाब दूंगा। जी लॉजिक दे नाल ए है भी आपां अगर अपने आप नूं आपां मैमल कहिंदे आ, भी असी भी जिवें यूट्रस तो बच्चा पैदा हुंदा, जिद्दां हाथी दा आया, शेर दा आया, गां दा आया, हाँ जी सो वो सारे मैमल्स है ना, जी जिहड़े अंडे तो हुंदे, जिवें महाराज भी कहिंदे अंडा जे रसवे तां जुत बुझ, है ना, हाँ जी सो वह हुंदे आ एवियंस, या जिद्दां क्रोकोडाइल लै लो, चिकन लै लो, ते दूजे जिहड़े जिहड़े हैगे आ बनस्पति हैगे, है ना, हाँ जी सो आपां जिहड़े यूट्रस तो हैगे उहनूं कहिंदे आपां मैमल्स। अच्छा और अगर मैमल्स च देखिए तो 2 प्रकार के मैमल्स हैगे, मीट ईटरस ते वेजिटेरियन, जिवें हाथी देख लो वेजिटेरियन है, गां वेजिटेरियन है ना, घोड़ा भी, शेर जिहड़ा हैगा मीट ईटर है ना। हाँ जी हुण तुसीं उहनां दे ना पीन पाणी पीन दा तरीका देख लो, अच्छा जी जिहड़ा शेर आ, जिहड़ा कुत्ता, जिहड़ा बिल्ली आ, उह लिक करके पाणी पीऊगा, हाँ जी जिहड़ा गां आ, हाथी आ, घोड़ा, जिदा इंसान पानी पीते उदा पीते। सो तुसी अपने आप को क्वालीफाई कर लो भी तुसी कित्थे जाना पहले, ये तुहाडा मनना है दूजा या मेडिकली है कोई नहीं, तुसी मैं लॉजिक दी गल कर रहा, ओके मेडिसिन स्पिरिचुअलिटी कुछ नहीं, लॉजिक ओके कुदरत नू देख के। ओके दूजा जिहड़ा हैगा भी
ਸਾਡੇ ਜਿਹੜੇ ਦੰਦ ਆ ਹਾਂਜੀ ਉਹ ਆਪਾਂ ਅਗਰ ਕਿਸੇ ਜਾਨਵਰ ਦਾ ਸ਼ਿਕਾਰ ਕਰ ਵੀ ਲਈਏ ਹਾਂਜੀ ਗੋਲੀ ਦੇ ਨਾਲ, ਉਦਾਂ ਤਾਂ ਸ਼ਿਕਾਰ ਸਾਡੇ ਕੋਲ ਹੋਣਾ ਨਹੀਂ, ਹਾਂਜੀ ਤੀਰ ਕਮਾਨ ਦੇ ਨਾਲ ਸਾਡੇ ਦੰਦ ਨਾਲ ਅਸੀਂ ਮਾਸ ਪਾੜ ਨਹੀਂ ਸਕਦੇ, ਹਾਂਜੀ ਸਾਨੂੰ ਚਾਕੂ ਦੀ ਲੋੜ ਪੈਣੀ ਹੈ, ਕੋਈ ਸ਼ਾਰਪ ਚੀਜ਼ ਜਿਹੜਾ ਕੁੱਤਾ ਬਿੱਲੀ ਸ਼ੇਰ ਉਹਨੇ ਪਾੜ ਲੈਣਾ। ਸੋ ਸਾਡੇ ਦੰਦ ਜਿਹੜੇ ਡਿਜ਼ਾਈਨਡ ਆ ਉਹ ਵੀ ਨਹੀਂ ਹੈਗੇ ਵੀ ਮਾਸ ਪਾੜਨ। ਤੀਜੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਸਾਡੇ ਸਟਮਕ ਜਾਂ ਮੈਦੇ ਵਿੱਚ ਜਿਹੜਾ ਪੀਐਚ ਆ ਓਕੇ ਜੀ ਹਾਂ ਉਹ ਐਸਿਡਿਕ ਤਾਂ ਹੈਗਾ ਲੇਕਿਨ 4 ਤੋਂ 6 ਦੇ ਵਿੱਚ ਉਹਦੀ ਪੀਐਚ, ਜਿਹੜਾ ਕੁੱਤਾ ਬਿੱਲੀ ਸ਼ੇਰ ਉਹਦੀ ਪੀਐਚ 2 ਆ, ਵੀ ਉਹਦੇ ਵਿੱਚ ਹੱਡੀਆਂ ਮਾਸ ਉਸ ਵੇਲੇ ਗਲ ਜਾਂਦਾ। ਸੋ ਜੇਕਰ ਘੱਟ ਹੋਏਗੀ ਤਾਂ ਉਹਦੇ 'ਚ ਜੋ ਮੀਟ ਹੈ ਛੇਤੀ ਗਲਦਾ, ਜੇਕਰ ਹਾਈ ਹੈ ਤਾਂ ਉਹ ਨਹੀਂ ਗਲੇਗਾ। ਸੋ ਆਦਮੀ ਦਾ 4 ਤੋਂ 6 ਹੈ, ਜਿੱਦਾਂ ਗਾਂ ਦਾ ਘੋੜੇ ਦਾ ਜਿੱਦਾਂ ਸਾਡਾ ਉਹਦੇ ਨਾਲ ਮੈਚ ਨਹੀਂ ਕਰਦਾ ਮੀਟ ਈਟਰਸ ਦੇ ਨਾਲ। ਫਿਰ ਦੂਜੀ ਗੱਲ, ਸਾਡੀ ਜਿਹੜੀ ਆਂਤੜੀ ਆ ਉਹਦੀ ਲੰਬਾਈ ਬਹੁਤ ਜ਼ਿਆਦਾ, ਜਿੱਦਾਂ ਗ੍ਰਾਸ ਈਟਿੰਗ ਦੀ ਹੁੰਦੀ ਵੀ ਹੌਲੀ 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 ਹਾਜਮਾ ਜਿਹੜਾ ਹੁੰਦਾ। ਹਾਂਜੀ। ਫਿਰ ਚੌਥੀ ਗੱਲ, ਤੁਸੀਂ ਕਦੀ ਵੀ ਦੇਖੋਗੇ ਵੀ ਕੁੱਤਾ ਬਿੱਲੀ ਜਾਂ ਸ਼ੇਰ ਆ ਉਹਦੀ ਜਿਹੜੀ ਐਕਸਕ੍ਰੀਸ਼ਨ ਹੈਗੀ ਆ, ਚਲੋ ਮੈਂ ਲਫ਼ਜ਼ ਇੱਥੇ ਕਹਿ ਦਿੰਦਾ, ਉਹਦੀ ਜਿਹੜੀ ਟੱਟੀ ਹੈਗੀ ਆ ਉਸ ਤੋਂ ਕੋਈ ਚੀਜ਼ ਨਹੀਂ ਬਣਦੀ, ਲੇਕਿਨ ਗਾਂ ਦੇ ਗੋਹੇ ਤੋਂ ਵੀ ਪਾਥੀਆਂ ਬਣਦੀਆਂ। ਹਾਂਜੀ। ਸੋ ਕਹਿਣ ਦਾ ਮਨੋਰਥ ਹੈਗਾ ਵੀ ਜਿਹੜਾ ਗ੍ਰਾਸ ਈਟਿੰਗ ਐਨੀਮਲ ਹੈਗਾ ਉਹਦੀ ਐਕਸਕ੍ਰੀਸ਼ਨ ਵੀ ਕੰਮ ਆਉਂਦੀ ਆ। ਸੋ ਸਾਡੀ ਜਿਹੜੀ ਬੋਡੀ ਦੀ ਡਿਜ਼ਾਈਨ ਹੈ, ਪਾਣੀ ਦੇ ਵੱਲੋਂ ਦੇਖ ਲਓ, ਪੀਐਚ ਦੇ ਵੱਲੋਂ ਦੇਖ ਲਓ, ਇੰਟਸਟਾਈਨ ਦੇ ਵੱਲੋਂ ਦੇਖ ਲਓ, ਦੰਦ ਦੇ ਵੱਲੋਂ ਦੇਖ ਲਓ, ਉਹਦੇ ਨਾਲ ਮੈਚ ਕਰਦੇ ਆ। ਬਾਕੀ ਤੁਹਾਡੀ ਆਪਣੀ ਇੰਡੀਵਿਜੁਅਲ ਜਿਹੜੀ ਹੈਗੀ ਥਿੰਕਿੰਗ ਹੈਗੀ। ਕਿਉਂਕਿ ਬਹੁਤ ਵਾਰੀ ਮੈਨੂੰ ਇਹ ਪ੍ਰੋਗਰਾਮ ਕਰਨ ਦਾ ਮੌਕਾ ਮਿਲਦਾ ਹੈ ਟੋਰਾਂਟੋ ਜਾਂ ਹੋਰਨਾਂ ਇਲਾਕਿਆਂ ਦੇ ਵਿੱਚ, ਕਿਸੇ ਵੇਲੇ ਇੱਥੇ ਆ ਕੇ ਸਟੌਪ ਲੱਗ ਜਾਂਦਾ ਹੈ ਕਿ ਧਾਰਮਿਕ ਤੌਰ 'ਤੇ ਕਈ ਕਹਿੰਦੇ ਹਨ ਕਿ ਖਾ ਲੈਣਾ ਚਾਹੀਦਾ, ਕਈ ਕਹਿੰਦੇ ਨਹੀਂ। ਔਰ ਮੈਂ ਅੱਜ ਜਾਣ ਕੇ ਮੈਨੂੰ ਖੁਸ਼ੀ ਹੋਈ ਕਿ ਤੁਸੀਂ ਇਹ ਡਿਟੇਲ ਦੇ ਵਿੱਚ ਮੈਡੀਕਲੀ ਬੋਡੀ ਨੂੰ ਅਪਰੂਵ ਕਰ ਰਹੇ ਹੋ, ਦੱਸ ਰਹੇ ਹੋ ਕਿ ਨਹੀਂ ਇਹਦੇ 'ਚ ਆ ਅੰਤਰ ਹੈ, ਜਿਸ ਤਰ੍ਹਾਂ ਕੁੱਤੇ ਬਿੱਲੀ ਜਾਂ ਫਿਰ ਸ਼ੇਰ ਦੇ ਵਿੱਚ ਅਤੇ ਮਨੁੱਖ ਗਾਂ ਜਾਂ ਫਿਰ ਆ। ਤੁਸੀਂ ਮਤਲਬ ਤੁਹਾਡੇ ਕੁਦਰਤ ਦੇ ਸਾਹਮਣੇ ਇਹ ਹੈਗੇ ਆ, ਇਹਦੇ ਵਿੱਚ 100% ਪਰੂਫ ਹੈਗਾ, ਤੁਸੀਂ ਡਿਸਪਰੂਵ ਇਹ ਗੱਲਾਂ ਕਰ ਹੀ ਨਹੀਂ ਸਕਦੇ। ਠੀਕ ਹੈ, ਹੁਣ ਆਪਾਂ ਥੋੜ੍ਹਾ ਜਿਹਾ ਜਾਂਦੇ ਹਾਂ ਕਿ ਫਿਰ ਬੱਚਿਆਂ ਵੱਲ ਲੈ ਕੇ ਜਾਈਏ ਕਿ ਲੋਕਾਂ ਦਾ ਇਹ ਮੰਨਣਾ ਹੈ ਇੱਥੇ ਕਿ ਕੱਟੇ 'ਚ ਨਾ ਜਾਣ ਦਿਓ ਬੱਚੇ ਨੂੰ ਕਿਉਂਕਿ ਬਿਮਾਰ ਹੋ ਜਾਏਗਾ। ਕਿੰਨਾ ਕੁ ਬੱਚੇ ਨੂੰ ਕੱਟੇ 'ਚ ਜਾਣ 'ਚ ਖਤਰਾ ਹੈ ਜਾਂ ਫਿਰ ਉਹਨੂੰ ਫਾਇਦਾ ਹੈ? ਫਾਇਦਾ ਹੀ ਫਾਇਦਾ, ਜਿੰਨੀ ਥੋੜ੍ਹੀ ਬਹੁਤ ਗੰਦਗੀ ਹੋਏਗੀ, ਥੋੜ੍ਹਾ ਬਹੁਤ ਇਨਫੈਕਸ਼ਨ ਹੋਊਗਾ, ਉਹਨੂੰ ਫਾਇਦਾ ਫਾਇਦਾ। ਜਿਹਦਾ ਜਿਹੜਾ ਇਮਿਊਨ ਸਿਸਟਮ ਹੈਗਾ ਉਹ ਹਮੇਸ਼ਾ ਕੰਮ ਕਰਦਾ ਰਹਿੰਦਾ। ਜਦੋਂ ਆਪਾਂ ਉਹਨੂੰ ਬਬਲ 'ਚ ਰੱਖਦੇ ਹਾਂ ਬੜੀ ਇੱਕਦਮ ਸਾਫ਼ ਸਫਾਈ, ਕਦੀ ਨਾ ਕਦੀ ਤਾਂ ਉਹਨੂੰ ਮਤਲਬ ਐਕਸਪੋਜਰ ਹੋਣਾ ਪੈਣਾ ਕੱਟੇ ਤੋਂ, ਵਾਇਰਸ ਤੋਂ, ਬੈਕਟੀਰੀਆ ਤੋਂ, ਉਦੋਂ ਉਹਦਾ ਇਮਿਊਨ ਸਿਸਟਮ ਰੈਡੀ ਨਹੀਂ ਹੁੰਦਾ। ਮੈਂ BC ਦੀ ਦੱਸਦਾ, BC ਦੇ ਵਿੱਚ ਸਟੱਡੀਜ਼ ਹੋਈਆਂ ਵੀ ਜਿਹੜੇ ਬੱਚੇ ਫਾਰਮ 'ਚ ਵੱਡੇ ਹੁੰਦੇ ਆ, ਹਾਂਜੀ, ਜਿੱਥੇ ਗਾਵਾਂ ਵਗੈਰਾ ਹੋਰ ਕੈਟਲ ਹੈਗੇ ਆ, ਹਾਂਜੀ, ਉਹਨਾਂ ਨੂੰ ਐਲਰਜੀ ਘੱਟ ਹੁੰਦੀ ਹੈ, ਇਨਫੈਕਸ਼ਨ ਘੱਟ ਹੁੰਦਾ, ਕਿਉਂਕਿ ਉਹ ਪਸ਼ੂਆਂ ਦੇ ਨਾਲ ਹੈਗੇ ਆ, ਘਾਹ ਚਾਰੇ ਦੇ ਨਾਲ ਹੈ, ਮਿੱਟੀ ਕੱਟੇ ਦੇ ਨਾਲ ਹੈਗੇ। ਜਿਹੜੇ ਅਸੀਂ ਵੀ ਜਦੋਂ ਸਾਡੇ ਡੈਡੀ ਹੋਣੀ ਦਾਦੇ ਹੋਣੀ ਪਿੰਡਾਂ 'ਚ ਰੇਜ਼ ਹੋਏ, ਹਾਰਡਲੀ ਮੈਂ ਉਹਨਾਂ ਨੂੰ ਸਿੱਖ ਦੇਖਿਆ ਸੀ। ਸੋ ਜਿਹੜੇ ਛੋਟੇਪਨ ਤੋਂ ਤੁਹਾਡੀ ਬੋਡੀ ਜਿਹੜੀ ਹੈਗੀ ਹੈ ਯੂਜ਼ ਟੂ ਹੁੰਦੀ ਜਾਂਦੀ। ਅਗਰ ਬੱਚਾ ਰਿੜਦਾ ਤੁਰਦਾ ਥੱਲੇ ਕਾਰਪੇਟ 'ਚ ਕੋਈ ਚੀਜ਼ ਫੜੀ ਆ, ਮਤਲਬ ਖਾਣ ਵਾਲੀ ਛੋਟੀ ਮੋਟੀ ਅਗਰ ਪਈ ਆ ਉੱਥੇ, 2-4 ਘੰਟੇ ਪਾਲਤੀ ਮੂੰਹ 'ਚ ਖਾ ਲੈਂਦਾ, ਕੁਛ ਨਹੀਂ ਹੋਊਗਾ, ਵੀ ਉਹ ਖਰਾਬ ਨਹੀਂ ਹੋ ਗਈ, ਗੰਦੀ ਨਹੀਂ ਹੋ ਗਈ। ਅਸੀਂ ਬਹੁਤ ਡਰ ਜਾਂਦੇ ਹਾਂ, ਇੰਨਾ ਡਰ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਬੋਡੀ ਹੈਗੀ ਆ ਨਾ, ਅਸੀਂ ਜਦੋਂ ਬੱਚਾ ਪੈਦਾ ਹੁੰਦਾ 2 ਮਹੀਨੇ 4 ਮਹੀਨੇ 6 ਮਹੀਨੇ, ਸਾਲ, 1.5 ਸਾਲ, 1.5 ਸਾਲ ਉਹਨੂੰ ਟੀਕੇ ਲਾਉਂਦੇ ਹਾਂ। ਹਾਂਜੀ। ਉਹ ਜਿਹੜਾ ਟੀਕਾ ਹੁੰਦਾ ਉਹਦੇ ਵਿੱਚ ਕਿਲਡ ਵਾਇਰਸ ਔਰ ਬੈਕਟੀਰੀਆ ਹੁੰਦੇ ਆ, ਤਾਂ ਕਿ ਉਹਦੀ ਪ੍ਰੋਟੀਨ ਤੋਂ ਸਾਡਾ ਇਮਿਊਨ ਸਿਸਟਮ ਰੀਡ ਕਰਕੇ ਐਂਟੀਬੋਡੀਜ਼ ਬਣਾਵੇ। ਇਹ ਜਦੋਂ ਹੌਲੀ ਹੌਲੀ ਦੂਜੀ ਚੀਜ਼ਾਂ ਲੈਂਦੇ ਹਾਂ, ਇਹ ਲਾਈਵ ਟੀਕੇ ਆ, ਇਹਦੇ ਨਾਲ ਵੀ ਜਿਹੜਾ ਬੋਡੀ ਆ ਐਂਟੀਬੋਡੀਜ਼ ਬਣਾਉਂਦੀ, ਬੋਡੀ ਹੋਰ ਸਟਰੋਂਗ ਹੁੰਦੀ ਆ। ਠੀਕ ਹੈ ਜੀ, ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਜੇਕਰ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਜ਼ਰੂਰ, ਤੁਸੀਂ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਤੁਸੀਂ ਕਾਲ ਕਰ ਸਕਦੇ ਹੋ 604-503-5558, 604-503-5558। ਚਾਹੇ ਤੁਹਾਡੇ ਘਰ ਬੱਚੇ ਨਹੀਂ ਵੀ ਹਨ, ਲੇਕਿਨ ਤੁਸੀਂ ਸਵਾਲ ਜ਼ਰੂਰ ਕਰੋ, ਕਿਉਂਕਿ ਸ਼ਾਇਦ ਤੁਹਾਡੇ ਕੀਤੇ ਹੋਏ ਸਵਾਲ ਦੇ ਨਾਲ ਕਿਸੇ ਨੂੰ ਫਾਇਦਾ ਹੋ ਜਾਵੇ। ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਵੱਧ ਤੋਂ ਵੱਧ ਜਿੰਨੇ ਕੁ ਮੇਰੀ ਮੱਤ ਹੈ ਉਹਦੇ ਅਕੋਰਡਿੰਗਲੀ ਮੈਂ ਸਵਾਲ ਕਰਾਂ, ਜਿਸ ਤਰ੍ਹਾਂ ਪਹਿਲੋਂ ਵੀਰ ਜੀ ਨੇ ਸਵਾਲ B12 ਦਾ ਕੀਤਾ, ਜਾਂ ਉਸ ਤੋਂ ਪਹਿਲਾਂ ਉਹਨਾਂ ਨੇ 7 ਸਾਲ ਦੀ ਬੱਚੀ ਦਾ, ਉਹਨਾਂ ਦੀ ਜਿਹੜੀ ਬੱਚੀ ਹੈ, ਕਿ ਬੱਚੇ ਨੂੰ ਕਿੱਡੀ ਉਮਰ ਤੱਕ ਜਿਹੜਾ ਆਈਪੈਡ ਦੇਣਾ ਚਾਹੀਦਾ ਜਾਂ ਨਹੀਂ। ਸੋ ਇਹ ਤੁਹਾਡੇ ਲਈ ਇੱਕ ਬਹੁਤ ਸੁਨਹਿਰੀ ਮੌਕਾ ਕਿ ਸਾਡੇ ਪਾਸ ਡਾਕਟਰ ਪ੍ਰਗਟ ਸਿੰਘ ਪੁਰਜੀ ਆਏ ਹਨ, ਜਿਹੜੇ ਕਿ ਬੱਚਿਆਂ ਦੇ ਸਪੈਸ਼ਲਿਸਟ ਹਨ। ਸਾਨੂੰ ਵੀ ਮੌਕਾ ਮਿਲ ਰਿਹਾ ਕਿ ਅਸੀਂ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਡੇ ਨਾਲ ਰੂਬਰੂ ਕਰਾ ਸਕੀਏ। ਸੋ ਪਲੀਜ਼ ਆਪ ਜੀ ਨੂੰ ਬੇਨਤੀ ਹੈ ਕਿ ਨੰਬਰ ਨੋਟ ਕਰੋ ਫਿਰ, 604-503-5558। ਚਾਹੇ ਤੁਹਾਡੇ ਬੱਚੇ ਵੱਡੇ ਵੀ ਹੋ ਚੁੱਕੇ ਹਨ, ਫਿਰ ਵੀ ਤੁਹਾਡਾ ਫਰਜ਼ ਬਣਦਾ ਕਿ ਕਿਸੇ ਲਈ ਤੁਸੀਂ ਸਵਾਲ ਕਰੋ।
अगे डॉक्टर साहब आपां जानते हैं कि मोस्टली लोकी कहिंदे हन कि बच्चे नूं जो भी करना चाहुंदा है उन्हूं करन दिओ, कि वह ठीक है जां फिर वह गलत है। सर्टन एज तक बच्चे नूं उहदी सोच मुताबक कम कर देना चाहिए है जां नहीं? देखो ये विच दो पक्ष है भी तो सेफ्टी तो घर में क्रिएट करनी चाहिए है। हाँ जी अगर बच्चा कोई क्लीनर हैगा वह पीन लगा वो बहुत सारा कैमिकल होंदा खाने दे नाल ही मैदा इंटेस्टाइन नू डैमेज होगा हाँ जी या कोई फायर वाली चीज़ या गर्म चीज़ या उन्हें फड़ ली हाथ या ईवन फायर प्लेस का जो कवर होंदा कई बार बच्चे उन्होंने हाथ ला लेंगे हाँ जी तो लू जाते। सो सेफ्टी तो तुहानू क्रिएट करनी पैनी है। दूजी गल ये हैगी है भी बच्चे नू अपने आप विकसित हो लैन दो, माड़ी मोटी गलतियां करके उस तो सीखन भी दो, कोई हर्ज नहीं है। गलतियां असीं सारे ने कीतियां, साइकिल तो मैं भी कई बार डिगा, क्रिकेट का बैट भी वजा, क्रिकेट के बॉल भी वजे सिर से, है ना। गलतियां होंदियां उस तो आप सीखते हैं भी होर आप अपने वधेरे स्किल्स कितना बनाने। ये है भी जो बच्चा बड़ा होंदा हौली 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 उन्होंने अपने फ्रेंडशिप जिदा आप नहीं कई दोस्त बनाते हैं उदा बनाइए, लेकिन पहले जेडे 4-5 साल है वो सेफ्टी का बहुत वड्डा इशू हैगा क्योंकि असं बहुता देखते हैं भी इस कंट्री जिते हेल्थ केयर इन्ना सोहना अगर बच्चों को कोई प्रॉब्लम पीती है तो मोस्टली क्लीनर्स तो फायर जिहड़ा हैगा अग तो जिदा कॉफ़ी का कप डिग गया, चाह का कप डिग पिया या फिर जिहड़ियां प्रिस्क्रिप्शन मेडिकेशन होंदियां दादा दादी नाना नानी या डैडी मम्मी दियां वो गलती ना बच्चे खा लेंगे। सो इनू एक्सीडेंट्स जिहड़ी चीज़ां आपां इन्हां नूं घटा सकते हैं उहदे सेफ्टी लॉक्स भी मिलते हैं क्योंकि जिहड़ा सिंक हुंदा उहदे थल्ले लेडीज़ ने मोस्टली क्लीनर्स पाए होंदे और बच्चा जिहड़ा रिड़दा तुरन लगता उहदा हाथ पै जांदा भी खोल लैंदा और ये रंग बिरंगे होंदे कोई ग्रीन रंग का होंदा कोई ब्लू रंग का होंदा क्लीनर। सो बच्चे नूं पता नहीं होंदा भी ये मतलब वाकई डेंजरस है कि नहीं ते सेफ्टी लॉक होंगे कई बार बच्चे स्टेयर्स तो डिग जाते हैं ना तुरते तुरते। हाँ जी सो वो चाहिए भी तुहानू सेफ्टी वाला डोर उत्थे चाहिए जब तक बच्चा उस गल नू समझ नहीं दिंदा। ठीक है बाकी ये हैगा बच्चे ने तुहाडे तो थोड़ा जिहा डिफरेंट भी होना। मैं भी अपने माता पिता तो डिफरेंट हैगा, मेरे 3 भैणां हैगियां वह भी डिफरेंट है, हर एक बच्चे का जिहड़ा बिहेवियर आ परसनैलिटी आ वो अपने आप च एक मुकाम दे विच काम होनी है, वो जरूरी नहीं है भी माँ बाप वर्गा ही हो, लेकिन कदर कीमत जड़िया है वह बरकरार रहिंदियां। ठीक है और एक्सप्लोर कर लेना चाहिए कोई हर्ज नहीं वड्डी गल। कितों तक बच्चे नूं बहुत दबा के रखना चाहिए, कहिंदा भाव कि उसनूं इन्ने डिसिपलिन च रख्या जाता है कि वह अपने कमरे च ही रहिंदा है जां फिर कोई रिश्तेदार आउंदा है तो वह बाहर ही नहीं निकलता, उन्हां नाल कम्यूनिकेट ही नहीं करता। कितों तीक सानूं बच्चे नूं ये गल्लां तों वरजना चाहिए जां फिर उन्हां नूं खुल देनी चाहिए? ये गलत हैगा भी बच्चा कमरे च बैठा रहे रिश्तेदारां दे नाल भी ना मिले, कमरे तो बाहर डांटते रहो झाड़ते रहो भी कमरे तो बाहर, गलत है। वो मानसिक ग्रोथ के उत्ते जो वड्डा होगा तो रिबैल कर जाऊगा, ड्रग्स अलकोहल च चला जाऊगा। सो ये गल्लां जिहड़ियां हैगियां तुहाडे नाल बच्चे की एक सांझ होनी चाहिए, दिल की सांझ होनी चाहिए। बच्चे ने अगर कोई गलती भी की है तो ईमानदारी नाल दस दे भी इतों मैं चपेड़ नहीं पवेगी, मैं कोई शिक्षा की गल ही मिलेगी। सो ये थोड़ी अगेन मैं कम्यूनीकेशन की गल करना, थोड़ा टाइम बच्चे स्पेंड जिहड़ा हैगा होना चाहिए। कुड़ियाँ खास करके अपने फादरस के नाल ज़्यादा क्लोज होंदिया, मुंडे ज़्यादा अपने मदरस के नाल, लेकिन एज अ फैमिली यूनिट तुसी बैठो हसो खेडो। देखो काम तो लेडीज़ भी जांदियां बंदे भी जांदे आ, सो शाम को अक्सर शाम को एक डिनर के टाइम बैठो हसो खेडो, दे बाद भी गेम्स खेडो, अगर तुहाडे रिश्तेदार होंदे कट्ठे मिलो कोई हर्ज नहीं है। लेकिन उन्होंने रूम च भेज देना तू मिल नहीं सकता तू उत्थों बाहर नहीं आना कितने नहीं जाना, ये जी हैगी बहुत वड्डी एक समस्या क्रिएट होगी। डॉक्टर साहब जेकर आप इतों का जन जीवन वेखिए तो 8 घंटे काम करना है, घंटा 2 घंटे वड्डे शहरों च लग जाता है काम से पहुँचन लग्या घर वापस आने लग्या, 8 घंटे सोना भी है बाद दे विच होर भी कोई काम होंदे हन, बच्चों ने पढ़ना होंदा है तो किसी वेले इन्ना बच्चों नाल मेल मिलाप नहीं होंदा क्योंकि आप इमीग्रेंट्स लोग हाँ तो आप जे काम नहीं करते तो कह देंदे हैं कि हाँ जी असी पिछे भी ध्यान रखना है जां पिछों ही कमाई करना आए हाँ। बच्चे की भी कोई जिम्मेवारी होंदी है कि वह माँ बाप की इस प्रॉब्लम नू अंडरस्टैंड करे, सो माँ बाप नू किस तरीके ना बच्चों नू दसना चाहिए कि देखो बच्चे सानू काम भी करना पैना, सानू बाहर भी जाना पैना, सानू सोना भी पैना, सानू सारे काम करने पैने, तो तुसी किस हद तक साडे नाल सहयोग दे सकदे हो, किस तरह बच्चे नू समझाया जाए? अगेन उहदे विच ओपन कम्युनिकेशन चाहिए, अगर समझो भी मैनू मतलब
इन्ने कि ही पैसे मिलते हैं, तो बच्चे नूं दसना चाहिए भाई मैनू इन्ने कि मिलते, ताकि बच्चे नूं पता हो भी मैं कोई वड्डी चीज़ नहीं मंगनी, है ना, उस दायरे च ही रहना। दूजी गल है कि बच्चे नूं कई बार अपने काम ते लेके जाओ, दसो भाई इदा मैं हार्ड वर्क करदा भी फैक्ट्री च काम करदा या जो भी करदा या पेंट का काम करदा, ताकि बच्चे नूं पता लगे भी मेरा पिता या मेरी माता कितना हार्ड वर्क कर रहे साडे लिए। तीजी गल उहनां नूं हर एक चीज़ उहनां दी झोली च ना पाओ, उहनां नूं अर्न करन दो, उहदे लिए उहनां नूं मेहनत करन दो ता मिले। अगर हर एक चीज़ तुसी पाई जाओगे आप भावें तुसी सफ़र करी जाओ, लेकिन बच्चों के लिए सारा कुछ पाई जाओगे तो फिर उन्होंने वो कदर या कीमत नहीं रहनी। चौथी गल वीकेंड से तो टाइम मिल सकता, अगर 5 दिन आप काम किया है ना, 2 दिन तो टाइम मिल सकता, वो बच्चे दे नाल तुहाडा रैपो या कनैक्शन होना चाहिए। हुण अगर बच्चा तुहाडा आउट ऑफ कंट्री भी पढ़ रहा लेकिन वो तुहाडे नाल दिली रूप से कम्युनिकेटेड हैगा, तुहाडे नाल ही है, घर घरां दे विच बैठे हैं, आप एक दूजे नाल कनैक्टेड नहीं है तो टुटे। हाँ जी, लो जी आप नैक्सट कॉल भी लेंदे हैं। ਸੁਰ ਸਾਗਰ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਡਾਕਟਰ ਸਾਹਿਬ ਦੇ ਨਾਲ ਗੱਲ ਕਰਨੀ ਸੀ ਜੀ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂ ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਮੈਂ ਡਾਕਟਰ ਸਾਹਿਬ ਪੁੱਛਣਾ ਸੀ, ਮੇਰੀ ਛੋਟੀ ਹੈ, ਪੋਤੀ ਹੈ ਮੇਰੀ ਜੀ ਜੀ, ਤੇ ਜਦੋਂ ਬੱਚੇ ਨੂੰ ਫਲੂ ਹੋਣ ਤੋਂ ਪਹਿਲਾਂ ਅਸੀਂ ਇੰਜੈਕਸ਼ਨ ਕਰਵਾ ਸਕਦੇ ਹਾਂ? ਹਾਂਜੀ, ਦੇਖੋ ਭੈਣ ਜੀ, ਤੁਹਾਡਾ ਸਵਾਲ ਬਹੁਤ ਵਧੀਆ ਵੀ ਫਲੂ ਹੋਣ ਤੋਂ ਪਹਿਲਾਂ ਇੰਜੈਕਸ਼ਨ, ਹੈ ਨਾ। ਕਿੰਨੇ ਕੁ ਸਾਲ ਦੀ ਪੋਤੀ ਹੈਗੀ ਤੁਹਾਡੀ? 4 ਸਾਲ ਦੀ ਜੀ। ਹਾਂਜੀ, ਜਿਵੇਂ ਨਾ 6 ਮਹੀਨੇ ਤੋਂ ਥੱਲੇ ਅਸੀਂ ਰੈਕਮੈਂਡ ਨਹੀਂ ਕਰਦੇ ਫਲੂ ਸ਼ਾਟ ਜੀ, ਅਤੇ ਜਦੋਂ ਬੱਚਾ ਹੈਗਾ ਉਹਨੂੰ ਫਲੂ ਸ਼ਾਟ ਲਾਉਂਦੇ ਹਾਂ, ਲੇਕਿਨ ਇਹਦੇ ਵਿੱਚ ਮੈਂ ਇਹ ਵੀ ਕਹਿ ਦਵਾਂ ਵੀ ਜਿਹੜਾ ਫਲੂ ਸ਼ਾਟ ਹੈਗਾ ਉਹਦੇ 3 ਵਾਇਰਸ ਜਿਹੜੇ ਇਨਫਲੂਐਂਜ਼ਾ ਦੇ ਆ ਉਹ ਹੁੰਦੇ ਆ, ਔਰ ਫਲੂ ਜਿਹੜਾ ਹੈਗਾ ਉਹ ਹੋਰ ਵੀ ਵਾਇਰਸ ਦੇ ਨਾਲ ਹੋ ਸਕਦਾ। ਫਲੂ ਜਿਵੇਂ ਇਨਫਲੂਐਂਜ਼ਾ ਦਾ ਛੋਟਾ ਫੋਰਮ ਹੈਗਾ, ਇਨਫਲੂਐਂਜ਼ਾ ਇੱਕ ਕਿਸਮ ਦਾ ਵਾਇਰਸ ਆ, ਉਹਦਾ ਐਡੀਨੋ ਆ, ਰਾਇਨੋ ਆ, ਕੋਰੋਨਾ ਆ, RSV ਆ, ਇਹ ਕਾਮਨ ਵਾਇਰਸਿਸ ਆ, ਔਰ ਇਹ ਜਿਹੜਾ 3 ਬੈਡ ਡੇਂਜਰਸ ਵਾਇਰਸ ਆ, ਇਸ ਤੋਂ ਤੁਹਾਨੂੰ ਪ੍ਰੋਟੈਕਸ਼ਨ ਮਿਲ ਸਕਦੀ ਹੈ। ਗੌਰਮੈਂਟ ਇਹਨੂੰ ਬਾਏ ਕਰਦੀ ਹੈ, ਸਾਨੂੰ ਫਰੀ ਦਿੰਦੀ ਹੈ, ਇਸ ਲਈ ਅਸੀਂ ਉਹਦੀ ਕੀਮਤ ਜਾਂ ਮੋਲ ਨਹੀਂ ਪਾਉਂਦੇ, ਅਤੇ ਇਹ ਪ੍ਰੀਵੈਂਟ ਕਰ ਸਕਦਾ ਬੈਡ ਫਲੂ ਨੂੰ। ਔਰ ਖਾਸ ਕਰਕੇ ਅਗਰ ਤੁਹਾਡੇ ਘਰ ਦੇ ਵਿੱਚ ਆਵਾਗਵੀ ਜ਼ਿਆਦਾ ਰਹਿੰਦੀ ਆ, ਹੋਰ ਜ਼ਿਆਦਾ ਲੋਕ ਹੈਗੇ ਆ, ਤਾਂ ਵਾਇਰਸ ਸਪਰੈਡ ਹੋ ਸਕਦਾ, ਅਤੇ ਫਲੂ ਸ਼ੋਟ ਲਵਾ ਲੈਣਾ ਚਾਹੀਦਾ ਮੇਰੇ ਹਿਸਾਬ ਨਾਲ। ਲੇਕਿਨ ਇਹ ਨਾ ਮਨ 'ਚ ਸੋਚੋ ਵੀ ਹੁਣ ਫਲੂ ਸ਼ੋਟ ਲਵਾ ਲਿਆ ਵੀ ਇਹਦਾ ਨੱਕ ਕਦੀ ਵਗਣਾ ਨਹੀਂ ਆ, ਜਿੱਦਾਂ ਮੈਂ ਦੱਸਿਆ ਵੀ ਦੂਜੇ ਵਾਇਰਸਸ ਵੀ ਹੁੰਦੇ ਆ, ਸੋ ਉਹਦੇ ਨਾਲ ਵੀ ਹੋ ਸਕਦਾ, ਲੇਕਿਨ ਤੁਹਾਡਾ ਇਨਫਲੂਐਂਜ਼ਾ ਤੋਂ ਪ੍ਰੋਟੈਕਸ਼ਨ ਮਿਲੇਗਾ। ਥੈਂਕ ਯੂ ਥੈਂਕ ਯੂ ਭੈਣ ਜੀ। ਦੂਸਰਾ ਮੇਰਾ ਕੁਐਸਚਨ ਜੀ ਕਿ ਹੈਲੋ। ਹਾਂਜੀ ਹਾਂਜੀ ਭੈਣ ਜੀ। ਹਾਂਜੀ, ਇਹਦੇ ਨਾ ਕੀ ਕਹਿੰਦੇ ਰਾਤ ਵੇਲੇ ਲੱਤਾਂ ਬਹੁਤ ਪੀੜ ਕਰਦੀਆਂ ਨੇ ਜੀ ਜੀ, ਤੇ ਰਾਤ ਨੂੰ ਕੋਈ ਮੇਰੀਆਂ ਲੱਤਾਂ ਘੁੱਟੋ ਦਿਨੇ ਠੀਕ ਹੁੰਦੀ ਹੈ ਨਾ, ਪੈਰ ਨੇ ਪੈਰ ਬਹੁਤ ਪੀੜ ਹੁੰਦੇ ਨੇ ਦਿਨੇ ਠੀਕ ਰਹਿੰਦੀ ਹੈ ਨਾ? ਹਾਂਜੀ, ਦਿਨੇ ਠੀਕ ਰਹਿੰਦੀ ਹੈ। ਹਾਂਜੀ, ਇਹਦੇ ਨਾ ਮੇਨ ਤਾਂ 99% ਕਾਰਨ ਹੈਗਾ ਗਰੋਇੰਗ ਪੇਨ। ਅੱਛਾ, ਜਦੋਂ ਆਪਾਂ ਵੱਡੇ ਹੁੰਦੇ ਹਾਂ ਨਾ, ਦੇਖੋ ਤੁਹਾਡੀ ਹਾਈਟ ਮੇਰੀ ਹਾਈਟ ਇੰਨੀ ਰਹਿਣੀ ਹੈ, ਕਿਉਂਕਿ ਅਸੀਂ ਗਰੋਥ ਦੇ ਥਰੂ ਚਲੇ ਗਏ ਪਿਊਬਰਟੀ ਦੇ ਥਰੂ। ਹਾਂਜੀ, ਬੱਚਾ ਵੱਡਾ ਹੋ ਰਿਹਾ ਕਿਉਂਕਿ ਉਹਨਾਂ ਦੀ ਹੱਡੀਆਂ ਵੱਡੀਆਂ ਹੋ ਰਹੀਆਂ, ਜਦ ਹੱਡੀਆਂ ਵੱਡੀਆਂ ਹੁੰਦੀਆਂ ਨਾਲ ਮਸਲਸ ਉੱਤੇ ਖਿੱਚ ਪੈਂਦੀ ਹੈ, ਤਾਂ ਫਿਰ ਰਾਤ ਨੂੰ ਉਹਨਾਂ ਨੂੰ ਚੇਤਾ ਆਉਂਦਾ, ਇਸ ਲਈ ਕਹਿੰਦੇ ਸਾਡੀਆਂ ਲੱਤਾਂ ਘੁੱਟੋ। ਨਾਲੇ ਬੱਚੇ ਐਕਟਿਵ ਬਹੁਤ ਹੁੰਦੇ ਆ, ਪੂਰਾ ਦਿਨ ਸਵੇਰੇ ਉੱਪਰ ਥੱਲੇ ਤਗੜ ਦਗੜ, ਠੀਕ ਹੈ, ਚੰਗੀ ਗੱਲ ਹੈ। ਹਾਂਜੀ, ਸੋ 99% ਤਾਂ ਹੈਗਾ ਗਰੋਇੰਗ ਪੇਨ, ਸੋ ਇਹਨਾਂ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਹਾਂਜੀ, 1% ਕਾਰਨ ਹੈਗਾ ਆਇਰਨ ਦੀ ਕਮੀ। ਅਗਰ ਬੱਚੀ ਤੁਹਾਡੀ ਦੁੱਧ ਬਹੁਤ ਜ਼ਿਆਦਾ ਪੀ ਰਹੀ ਹੈ ਬੋਤਲ ਦੇ ਨਾਲ, ਉਹ ਰਾਤ ਨੂੰ ਵੀ ਉਹ ਬੰਦ ਕਰੋ, ਟੋਟਲ ਦੁੱਧ ਉਹਦਾ 500 ਮਿਲੀਲੀਟਰ ਹੋਣਾ ਚਾਹੀਦਾ 24 ਘੰਟੇ 'ਚ। ਫਲ ਫਰੂਟ, ਦਾਲ ਸਬਜ਼ੀਆਂ, ਕਲਰਡ ਵੈਜੀਟੇਬਲਸ ਜ਼ਿਆਦਾ ਕਰੋ। ਸੋ 99% ਖਾਂਦੀ, ਰੋਟੀ ਨਹੀਂ ਜ਼ਿਆਦਾ ਖਾਂਦੀ ਉਹ। ਹਾਂਜੀ, ਰੋਟੀ ਜ਼ਿਆਦਾ ਨਹੀਂ ਖਾਂਦੀ ਕਹਿੰਦੀ। ਹਾਂਜੀ, ਦੁੱਧ ਘਟਾਓ, ਜੂਸ ਬੰਦ ਕਰੋ, ਦੁੱਧ ਘਟਾ ਦਿਓ 500 ਮਿਲੀਲੀਟਰ ਤੋਂ ਜ਼ਿਆਦਾ ਨਹੀਂ ਦੇਣਾ, ਅਤੇ ਬੋਤਲਾਂ ਅਗਰ ਦਿੰਦੇ ਤਾਂ ਬੰਦ ਕਰੋ, ਅਤੇ ਕੱਪ ਗਲਾਸ ਨਾਲ ਦੁੱਧ ਪੀਵੇ ਖਾਣੇ ਤੋਂ ਬਾਅਦ। ਅਗਰ 2 ਦਿਨ ਤੱਕ ਚੂੰਚਾ ਕਰੋਗੇ ਫਿਰ 3ਜੇ ਦਿਨ ਉਹਨੂੰ ਭੁੱਖ ਲੱਗੇਗੀ, ਖਾਣ ਲੱਗ ਪਊਗੀ। ਸੋ ਉਹਨੂੰ ਦਾਲ ਸਬਜ਼ੀ ਰੋਟੀ ਫਰੂਟ ਜ਼ਿਆਦਾ ਕਰੋ। ਸੋ ਅਗਰ ਸਮਝੋ ਇਹ ਕਰਨ ਤੋਂ ਬਾਵਜੂਦ ਵੀ ਠੀਕ ਨਹੀਂ ਹੁੰਦਾ, ਤੁਸੀਂ ਆਪਦੇ ਫੈਮਿਲੀ ਡਾਕਟਰ ਨੂੰ ਮਿਲ ਸਕਦੇ ਹੋ, ਅਤੇ ਸਿੰਪਲ ਬਲੱਡ ਟੈਸਟ ਦੇ ਨਾਲ ਆਇਰਨ ਵਗੈਰਾ ਚੈੱਕ ਕੀਤਾ ਜਾ ਸਕਦਾ। ਹੋਰ ਆਪ ਜੀ ਦਾ ਸਵਾਲ ਕੋਈ ਭੈਣ ਜੀ? ਹਾਂਜੀ, ਛੱਡ ਗਏ ਹਨ, ਥੈਂਕ ਯੂ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਕਿਸ ਵੇਲੇ ਡਾਕਟਰ ਸਾਹਿਬ ਦੇਖਦੇ ਹਾਂ ਕਿ ਬੱਚਿਆਂ ਨੂੰ ਟੀਕੇ ਵੀ ਲਵਾਏ ਜਾਂਦੇ ਹਨ ਅਤੇ ਉਹਦਾ ਸਾਈਡ ਇਫੈਕਟ ਵੀ ਹੁੰਦਾ ਹੈ ਜੀ, ਸੋ ਕਿਸ ਤਰ੍ਹਾਂ ਦੇ ਟੀਕੇ ਦਾ ਸਾਈਡ ਇਫੈਕਟ ਹੁੰਦਾ ਹੈ ਅਤੇ ਕਿਹਦਾ ਨਹੀਂ ਹੁੰਦਾ? ਦੇਖੋ, ਜਿਹੜੇ ਵੈਕਸੀਨਸ ਹੈਗੇ ਆ ਜਿਹੜੇ ਆਪਾਂ ਰਿਕਮੈਂਡ ਕਰਦੇ ਹਾਂ, ਹਾਂਜੀ, ਆਪਾਂ ਹਮੇਸ਼ਾ ਆਊਟਵੇ ਕਰਦੇ ਹਾਂ ਵੀ ਬੈਨੀਫਿਟ ਕਿੰਨਾ ਅਤੇ ਨੁਕਸਾਨ ਕਿੰਨਾ। ਹਾਂਜੀ, ਹੁਣ ਅਸੀਂ ਕਾਰ ਚਲਾ ਕੇ ਘਰ ਜਾਣਾ ਹੈ ਨਾ, ਰੋਡ ਦੇ ਉੱਤੇ ਐਕਸੀਡੈਂਟ ਹੋਣ ਦੇ ਚਾਂਸਿਸ ਹੈਗੇ ਹੈ ਨਾ। ਹਾਂਜੀ, ਇਹਦਾ ਮਤਲਬ ਥੋੜ੍ਹੀ ਵੀ ਅਸੀਂ ਕਾਰ ਚਲਾਉਣੀ ਛੱਡ ਦੇਣੀ ਹੈ ਨਾ। ਹਾਂਜੀ, ਕਈ ਵਾਰ ਅਸੀਂ ਸੇਫ ਹੁੰਦੇ ਹਾਂ, ਪਿੱਛੋਂ ਕੋਈ ਆਣ ਮਾਰਦਾ ਹੈ ਨਾ, ਸੋ ਉਹ ਰਿਸਕ ਤਾਂ ਹਮੇਸ਼ਾ ਰਹਿਣਾ ਥੋੜ੍ਹਾ ਬਹੁਤ। ਜਿੱਦਾਂ ਹਰ ਇੱਕ ਟੀਕੇ ਦਾ ਲੋਕਲ ਰਿਐਕਸ਼ਨ ਹੁੰਦਾ ਵੀ ਪੇਨ ਹੋ ਸਕਦੀ ਹੈ, ਰੈਡਨੈਸ ਹੋ ਸਕਦੀ ਹੈ,
बुखार चढ़ सकता है, एक कॉमन रिएक्शन है। रेयरली रेयरली कुछ सीवियर रिएक्शन भी हो सकता भी जिदा बुखार ज़्यादा चढ़ के थोड़ा जहा कांबा हो गया या फिर कई जड़ा फ्लू शॉट हैगा अगर मिलियन लोगों लगा एक नू थोड़ा जहा वीकनेसिस होना लत्तां च बाहां च रिकवर हो जाता है ना उन्होंने गियां-बारे सिंड्रोम कहते हैं। लेकिन कहने का मतलब यह होंगे भी अगर आप दूजे देखिए व्यक्ति उन्होंने फायदा भी होया सो इसलिए आप थोड़ा वरी ना करिए ये सारे सेफ है। लो जी आप नैक्सट कॉल पर चलते हैं। सुर सागर हैलो जी हैलो हैलो ਗਿੱਠਾ ਹੀ ਦੱਸ ਦੋ ਕਿੰਨਾ ਜੀ ਆਈ ਡੋਨਟ ਨੋ ਮੈਨੂੰ ਸ਼ੋਰ ਨਹੀਂ ਹੈਗਾ ਮੇਰੇ ਹਾਈਟ ਮਿਲੀ ਨਹੀਂ ਹੈਗੀ। ਅੱਛਾ ਵੇਟ ਦੱਸ ਦੋ ਵੇਟ ਹੈਗਾ 51 ਆ 51 ਬਹੁਤ ਸੋਹਣਾ ਇਹ ਤਾਂ ਬਹੁਤ ਵਧੀਆ ਸੋ ਖਾਦਾ ਪੀਤਾ ਲੱਗਦਾ ਨਹੀਂ ਇਦਾਂ ਮੈਂ ਤੈਨੂੰ ਨਾ ਹਾਸੇ ਵਾਲੀ ਗੱਲ ਦੱਸਦਾ ਤੇ ਕਦੇ ਵੋਮਿਟਿੰਗ ਕਰ ਦਿੰਦਾ ਆ ਹਾਂਜੀ ਮੇਰੇ ਹਾਸੇ ਵਾਲੀ ਗੱਲ ਸੁਣ ਲਾ ਹਨਾ ਤੇ ਸਾਰੇ ਮੈਨੂੰ ਜਾਣਦੇ ਮੇਰਾ ਸਰੀਰ ਥੋੜਾ ਜਿਹਾ ਭਾਰਾ ਮਾਂ ਮੇਰੀ ਅਜੇ ਵੀ ਕਹਿੰਦੀ ਵੀ ਮਾੜਾ ਲੱਗਦਾ ਉਹਨੂੰ ਸੋ ਪਹਿਲੀ ਗੱਲ ਤਾਂ 51 pound 6 ਸਾਲ ਦੇ ਬੱਚੇ ਦੇ ਲਈ ਬਹੁਤ ਸੋਹਣਾ ਵਜਨ ਹੈਗਾ। ਦੂਜਾ ਅਗਰ ਤੁਸੀਂ ਚਾਹੁੰਦੇ ਵੀ ਉਹ ਸੋਲਿਡ ਫੂਡ ਜ਼ਿਆਦਾ ਖਾਵੇ ਤਾਂ ਉਹਦਾ ਲਿਕੁਇਡ ਜਿਹੜਾ ਇਨਟੇਕ ਘਟਾਓ, ਜੂਸ ਅਤੇ ਸੋਡਾ ਲਿਆਉਣਾ ਘਰ ਬੰਦ ਕਰੋ, ਦੁੱਧ 1 cup ਸਵੇਰੇ 1 cup ਸ਼ਾਮ ਨੂੰ, ਦਹੀਂ ਬੰਦ ਕਰੋ, ਚੀਜ਼ ਬਟਰ ਪਨੀਰ ਆਈਸਕ੍ਰੀਮ ਬੰਦ ਕਰੋ, ਦਾਲ ਸਬਜ਼ੀ ਰੋਟੀ ਫਰੂਟ ਪਿੱਲੋ ਦਿਉ, ਫਿਰ 1 cup ਸਵੇਰੇ 1 cup ਸ਼ਾਮ ਨੂੰ ਉਹਨੂੰ ਦੁੱਧ ਦਿਓ। ਜਦੋਂ ਆਪਣਾ ਮੈਦਾ ਥੋੜ੍ਹਾ ਜਿਹਾ ਭਰਿਆ ਭੁੱਖ ਮਿਟ ਜਾਂਦੀ ਆ, ਮੈਦਾ ਖਾਲੀ ਹੋਏ ਤਾਂ ਹੀ ਭੁੱਖ ਲੱਗਦੀ ਆ। ਸੋ ਜਦ ਮੈਦਾ ਖਾਲੀ ਉਦੋਂ ਉਹਨੂੰ ਉਹ ਖਾਣਾ ਦਿਓ ਜਿਹੜਾ ਤੁਸੀਂ ਆਪ ਖਾਂਦੇ ਹੋ ਔਰ ਉਹਨੂੰ ਚਾਹੁੰਦੇ ਵੀ ਉਹ ਖਾਵੇ, ਭੁੱਖ ਲੱਗੇਗੀ ਜ਼ਰੂਰ ਖਾਓਗੇ। ਦਿੰਦੇ ਆ ਰੋਟੀ ਦੇ ਬਾਈਬਲੇ ਨਾ ਬਾਅਦ ਚ ਰੋਟੀ ਖਾਣ ਤੋਂ ਬਾਅਦ ਚ ਵੀ ਜਿੱਦਾਂ ਕੱਢ ਦਿੰਦਾ ਆ ਜਿੱਦਾਂ ਨਾ ਵੀ ਕਈ ਵਾਰ ਜਿੱਦਾਂ ਹੁਣ ਗਲਾਸ ਪਾਣੀ ਦਾ ਭਰਿਆ ਹੋਰ ਪਾਓਗੇ ਤਾਂ ਬਾਹਰ ਨੂੰ ਹੀ ਆਉਣਾ। ਸੋ ਵਰੀ ਨਾ ਕਰ ਮੁੰਡਾ ਤੇਰਾ ਠੀਕ ਆ, ਵੇਟ ਜਿਹੜਾ ਤੁਸੀਂ ਦੱਸਿਆ ਬਹੁਤ ਸੋਹਣਾ, 6 ਸਾਲ ਦਾ ਹੋ ਗਿਆ ਤੇ ਰਹਿ ਗਏ 16, ਵਿਆਹ ਮੈਂ ਕਰਾ ਦੂੰਗਾ ਉਹਦਾ, ਫਿਕਰ ਨਾ ਕਰ। ਥੈਂਕ ਯੂ ਭੈਣ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਲਓ ਨੈਕਸਟ ਕਾਲ ਤੇ ਚੱਲਦੇ। ਸੁਰ ਸਾਗਰ ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਸੀਗਾ ਕਿ ਮੇਰੀ ਬੇਟੀ 2 ਸਾਲ ਦੀ ਆ ਜੀ, ਦੁੱਧ ਤੋਂ ਇਲਾਵਾ ਦੁੱਧ ਡਾਕਟਰ ਸਾਹਿਬ ਨੇ ਦੱਸਿਆ ਉਹਨੂੰ ਆਪਾਂ ਲਿਮਟ 'ਚ ਦੇਈਦਾ ਹੁਣ, ਤੇ ਰੋਟੀ ਖਾ ਲੈਂਦੀ ਬਾਕੀ ਸਬਜ਼ੀਆਂ ਵਗੈਰਾ ਨਹੀਂ ਖਾਂਦੀ ਹੈਗੀ ਕੁਛ ਵੀ, ਆਪਾਂ ਜਿੱਦਾਂ ਉਹ ਕਹਿੰਦਾ ਭੁੱਖੇ ਰੱਖ ਕੇ ਵੀ ਦੇਖ ਲਿਆ ਜੀ ਜੀ, ਤੇ ਫਰੂਟ ਦੇ ਵਿੱਚੋਂ ਸਿਰਫ ਉਹਨੇ ਔਰੰਜ ਹੀ ਖਾਂਦੀ ਹੈਗੀ ਆ ਜੀ। ਇਹ ਇੱਕ ਕਾਮਨ ਪ੍ਰੋਬਲਮ ਹੈਗਾ ਇਹਦੇ ਵਿੱਚ, ਇੱਦਾਂ ਵੀਰ ਜੀ ਕਰੋ ਤੁਸੀਂ ਜਿਹੜੀ ਹੋ ਜਾਂਦੀ ਹੈਗੀ ਆ, ਮਤਲਬ ਉਹ ਸਬਜ਼ੀਆਂ ਤਾਂ ਬਿਲਕੁਲ ਹੀ ਨਹੀਂ ਖਾਂਦੀ ਹੈਗੀ, ਇਹਦਾ ਹੋਰ ਆਪਾਂ ਨੂੰ ਦੁੱਧ ਦੇ ਵਿੱਚ ਕੁਛ ਦੇ ਸਕਦੇ ਕੋਈ ਇੱਦਾਂ ਸਪਲੀਮੈਂਟ ਜਿਹੜਾ ਨਾਲ ਉਹਨੂੰ ਐਡ ਕਰ ਸਕਦਾ ਹੋਵੇ, ਕਿਉਂਕਿ ਉਹ ਮਤਲਬ ਇੱਦਾਂ ਫਿਰ ਕਮਜ਼ੋਰ ਹੋਈ ਜਾ ਰਹੀ ਦਿਨ ਤੋਂ ਦਿਨ। ਸੁਣੋ ਭਾਜੀ ਤੁਸੀਂ ਹੁਣ ਉੱਤਰ ਸੁਣੋ ਡਾਕਟਰ ਸਾਹਿਬ, ਤੁਸੀਂ ਆਪ ਦੱਸਿਆ ਵੀ ਰੋਟੀ ਖਾ ਲੈਂਦੀ ਆ, ਬਹੁਤ ਚੰਗੀ ਗੱਲ ਹੈਗੀ ਆ, ਵੈਰੀ ਗੁੱਡ। ਹੁਣ ਰੋਟੀ ਹੈਗੀ ਆ ਨਾ ਉਹਦੇ ਵਿੱਚ ਮੇਥੀ ਪਾ ਲਓ, ਪਾਲਕ ਪਾ ਲਓ, ਧਨੀਆ ਪਾ ਲਓ, ਉਹਨੂੰ ਆਪ ਹਰੀ ਕਰ ਲਓ ਰੋਟੀ ਨੂੰ। ਅਤੇ ਜਿਵੇਂ ਬੱਚੇ ਜਿਹੜੇ 2-3 ਸਾਲ ਦੇ ਜਿਹੜੇ ਖਾਣ ਪੀਣ ਵਾਲੇ ਆ ਉਹਨਾਂ ਨੂੰ ਘਰ ਸੱਦੋ ਜਾਂ ਉਹਨੂੰ ਲੈ ਕੇ ਜਾਓ ਉੱਥੇ ਜਿੱਥੇ ਬੱਚੇ ਖਾਂਦੇ ਆ। ਅੱਛਾ, ਬੱਚਾ ਬੱਚੇ ਨੂੰ ਦੇਖ ਕੇ ਜ਼ਿਆਦਾ ਖੁੱਲ੍ਹ ਕੇ ਖਾਂਦਾ। ਸੋ ਜਿੱਦਾਂ ਬੱਚੇ ਨੂੰ ਇੱਕ ਇਹ ਚੰਗਾ ਲੱਗਦਾ ਵੀ ਹੋਰ ਬੱਚੇ ਖਾ ਰਹੇ ਤਾਂ ਮੈਂ ਵੀ ਉਹ ਐਕਸਪਲੋਰ ਕਰਾਂ। ਦੇਖੋ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੈਂ ਕਈ ਵਾਰ ਕਹਿੰਦਾ ਵੀ ਉੱਥੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਈਦਾ, ਜਦੋਂ ਆਪਾਂ ਕੀਰਤਨ ਸੁਣ ਲਿਆ, ਮੱਥਾ ਟੇਕ ਲਿਆ, ਉਹਦੇ ਬਾਅਦ ਲੰਗਰ ਹਾਲ ਦੇ ਵਿੱਚ ਤੁਸੀਂ ਦੇਖੋ ਬੱਚਾ ਸਾਰਾ ਕੁਛ ਛਕ ਲਊਗਾ, ਪ੍ਰਸ਼ਾਦਾ ਵੀ ਛਕ ਲੈਂਦਾ, ਦਾਲਾਂ ਵੀ ਛਕ ਲੈਂਦਾ, ਸਬਜ਼ੀ ਵੀ, ਕਿਉਂਕਿ ਉੱਥੇ ਪਾਲ 'ਚ ਸਾਰੇ ਉਹੀ ਕੰਮ ਕਰ ਰਹੇ ਹੁੰਦੇ। ਹਾਂਜੀ, ਪ੍ਰਸ਼ਾਦ ਲੈਣ ਨੂੰ ਸਭ ਤੋਂ ਅੱਗੇ ਬੱਚੇ ਹੁੰਦੇ। ਸੋ ਇਹ ਰੋਲ ਮਾਡਲਿੰਗ ਕਰਨੀ ਪੈਣੀ ਆ, ਤੁਸੀਂ ਉਸ ਮਾਹੌਲ ਨੂੰ ਕ੍ਰੀਏਟ ਕਰੋ ਵੀ ਜਿੱਥੇ ਖਾਣ ਵਾਲੇ ਬੱਚੇ ਜ਼ਿਆਦਾ ਹੈਗੇ ਉੱਥੇ ਲੈ ਕੇ ਜਾਓ ਜਾਂ ਘਰ ਇਨਵਾਈਟ ਕਰ ਲਓ। ਡੋਂਟ ਵਰੀ, ਕਾਮਨ ਪ੍ਰੋਬਲਮ ਹੈ, ਠੀਕ ਹੋ ਜਾਊਗੀ। ਅੱਛਾ, ਤੁਸੀਂ ਕਿਹਾ ਸੀ ਦਹੀਂ ਨਾ ਦਿੱਤਾ ਜਾਵੇ, ਲੇਕਿਨ ਬਹੁਤ ਸਾਰੇ ਡਾਕਟਰਾਂ ਦਾ ਇਹ ਮੰਨਣਾ ਹੈ ਜਾਂ ਫਿਰ ਬਹੁਤ ਸਾਰੇ ਇਹੋ ਜਿਹੇ ਵਿਅਕਤੀ ਹਨ ਜਿਹੜੇ ਕਹਿੰਦੇ ਦਹੀਂ ਬਹੁਤ ਚੰਗਾ ਹੁੰਦਾ ਬੱਚੇ। ਹਾਂਜੀ, ਇਹਦੇ ਵਿੱਚ ਮੈਂ ਨਾ ਕਹਿੰਦਾ ਹੁੰਦਾ ਟੋਟਲ ਮਿਲਕ ਪ੍ਰੋਡਕਟ, ਟੋਟਲ ਮਿਲਕ ਪ੍ਰੋਡਕਟ ਤੁਸੀਂ ਰੈਸ਼ਨ ਕਰ ਲਓ 2 ਤੋਂ 12 ਸਾਲ ਹੈ ਨਾ। ਹਾਂਜੀ, ਉਹਦੇ ਵਿੱਚ ਦੁੱਧ, ਦਹੀਂ, ਚੀਜ਼, ਬਟਰ ਪਨੀਰ, ਆਈਸਕ੍ਰੀਮ, ਖੱਟਾ, ਉਹ 500 ml ਜਾਂ 500 g ਤੋਂ ਉੱਤੇ ਨਹੀਂ ਹੋਣਾ ਚਾਹੀਦਾ 24 ਘੰਟੇ 'ਚ। ਅੱਛਾ, ਅਸੀਂ ਪ੍ਰੋਬਲਮ ਇੱਥੇ ਪੈਂਦੀ ਹੈ ਵੀਰ ਜੀ ਵੀ 2 ਕੌਲੀਆਂ ਦਹੀਂ ਦੀਆਂ ਵੀ ਹੋ ਜਾਂਦੀਆਂ 24 ਘੰਟੇ 'ਚ, 4 cup ਦੁੱਧ ਦੇ ਵੀ ਹੋ ਜਾਂਦੇ ਆ, ਨਾਲ ਸ਼ਾਹੀ ਪਨੀਰ ਅਤੇ ਖਾਣਾ
ਅਤੇ ਦੋ ਪੀਸ ਪੀਜ਼ੇ ਦੇ ਵੀ ਜਦ ਤੱਕ ਢਿੱਡਚਣਾ ਜਾਂ ਅਣਚੈਨ ਨਹੀਂ ਹੁੰਦਾ। ਸੋ ਜਿਹੜਾ ਮਿਲਕ ਪ੍ਰੋਡਕਟ ਹੈ ਸਾਡਾ ਕਰੀਬਨ ਕਰੀਬਨ 2 ਲੀਟਰ 'ਚ ਚਲਾ ਜਾਂਦਾ ਪਰ ਡੇ, ਔਰ ਮਿਲਕ ਦੇ ਵਿੱਚ ਨਾ ਆਇਰਨ ਆ ਨਾ ਫਾਈਬਰ ਹੈ। ਸੋ ਤੁਹਾਨੂੰ ਦੋਵੇਂ ਪਾਸੇ ਮਾਰ ਪੈਂਦੀ ਹੈ। ਮਿਲਕ ਜਿਹੜਾ ਹੈਗਾ 500 ਮਿਲੀਲੀਟਰ ਇਨਫ ਹੈਗਾ ਟੋਟਲ ਮਿਲਕ ਪ੍ਰੋਡਕਟ, ਉਹਦੇ ਤੁਸੀਂ ਅਗਰ ਦਹੀਂ ਦੇਣਾ ਤਾਂ ਦੁੱਧ ਨਾ ਦਿਓ ਫਿਰ। ਅੱਛਾ ਡਾਕਟਰ ਸਾਹਿਬ, ਮੈਂ ਕੁਝ ਉਹ ਬੱਚਿਆਂ ਬਾਰੇ ਗੱਲਬਾਤ ਕਰਨੀ ਚਾਹੁੰਦਾ, ਲੇਕਿਨ ਪਹਿਲਾਂ ਮੈਂ ਕਾਲ ਲੈਣੀ ਚਾਹੁੰਦਾ ਹਾਂ ਜਿਹੜੇ ਕਿ ਇਮੈਚਿਓਰ ਜੰਮੇ ਹੁੰਦੇ ਹਨ। ਪ੍ਰੀਮੈਚਿਓਰ? ਹਾਂਜੀ ਪ੍ਰੀਮੈਚਿਓਰ। ਸੁਰ ਸਾਗਰ, ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਕੁਐਸਚਨ ਪੁੱਛਣਾ ਸੀਗਾ, ਮੇਰੀ ਬੇਟੀ ਹੈਗੀ ਲਾਈਕ 7 ਈਅਰ ਓਲਡ ਜੀ। ਹਾਂਜੀ ਉਹ ਨਾ ਮਾਰਨਿੰਗ ਉੱਠਦੀ ਆ ਦਾ ਸਟਮਿਕ, ਉਹਦਾ ਸਟਮਿਕ ਹਰਟ ਕਰਦਾ, ਬਹੁਤ ਕੰਪਲੇਨ ਕਰਦੀ ਆ। ਕਿੰਨੇ ਚਿਰ ਤੋਂ ਹੋ ਗਿਆ ਨਾ? ਦੁਪਹਿਰੇ ਸ਼ਾਮੀ ਠੀਕ ਹੁੰਦੀ ਕਾਫੀ? ਹਾਂਜੀ ਹਾਂਜੀ, ਸਿਰਫ ਮਾਰਨਿੰਗ ਹੀ ਕੰਪਲੇਨ ਕਰਦੀ ਆ, ਅਗਲੀ ਮਾਰਨਿੰਗ ਜਦੋਂ ਕੁਝ ਖਾਂਦੀ ਆ। ਹਾਂਜੀ ਦੇਖੋ ਜਿਹੜਾ ਨਾ ਮਾਰਨਿੰਗ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਬੱਚੇ ਬਹੁਤ ਜ਼ਿਆਦਾ ਕੁਛ ਖਾਣ, ਕਈ ਬੱਚੇ ਆ ਉਹਨਾਂ ਨੇ ਲਿਮਿਟਿਡ ਖਾਣਾ, ਔਰ ਕਈ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਫਾਈਬਰ ਦੀ ਘਾਟ ਕਰਕੇ ਵੀ ਪੇਟ ਦੇ ਵਿੱਚ ਜਿਹੜੀ ਹੈਗੀ ਪੇਨ ਹੁੰਦੀ, ਇਹ ਕਾਮਨ ਕਾਰਨ ਹੈਗੇ ਆ। ਅਗਰ ਤੁਸੀਂ ਕਹਿੰਦੇ ਇੰਨੇ ਲੰਬੇ ਟਾਈਮ ਤੋਂ ਹੋ ਰਿਹਾ, ਅਗਰ ਉਹਦੀ ਸਟੂਲਸ ਨੋਰਮਲ ਆ, ਹਾਰਡ ਨਹੀਂ ਹੈਗੇ, ਤਾਂ ਫਿਰ ਇੰਨਾ ਕੋਈ ਜ਼ਿਆਦਾ ਵਰੀ ਕਰਨ ਦੀ ਗੱਲ ਨਹੀਂ। ਅਗਰ ਉਹਦਾ ਵੇਟ ਵਗੈਰਾ ਵੱਧ ਰਿਹਾ ਠੀਕ ਆ, ਕਈ ਵਾਰ ਅਗਰ ਉਹਦਾ ਵੇਟ ਨਹੀਂ ਵੱਧ ਰਿਹਾ ਤਾਂ ਫਿਰ ਸੀਲੀਅਕ ਡਿਜ਼ੀਜ਼ ਇੱਕ ਕੰਡੀਸ਼ਨ ਹੁੰਦੀ ਆ ਜਿਹਦੇ ਵਿੱਚ ਕਣਕ ਦੇ ਵਿੱਚ ਗਲੂਟਨ ਹੁੰਦਾ, ਉਹਦੇ ਕਰਕੇ ਸੋਜ ਹੁੰਦੀ ਆ। ਸੋ ਉਹਦਾ ਸੀਲੀਅਕ ਡਿਜ਼ੀਜ਼ ਦਾ ਨਾ ਸਕਰੀਨਿੰਗ ਟੈਸਟ ਤੁਹਾਡੇ ਫੈਮਿਲੀ ਡਾਕਟਰ ਵੀ ਕਰ ਸਕਦੇ ਆ। ਉਹ ਬਲੱਡ ਟੈਸਟ ਦਾ ਨਾਂ ਹੈਗਾ TTG, ਟਿਸ਼ੂ ਟਰਾਂਸ ਗਲੂਟਾਮਿਨੇਸ ਉਹਨੂੰ ਕਹਿੰਦੇ ਆ। ਅਤੇ ਫੈਮਿਲੀ ਡਾਕਟਰ ਨੂੰ ਕਿਹਾ ਕਿ ਨਾਲ ਇੱਕ ਪੇਟ ਦਾ ਐਕਸਰੇ ਵੀ ਕਰਵਾ ਸਕਦੇ ਆ, ਯੂਰਿਨ ਟੈਸਟ ਵੀ ਕਰਵਾ ਸਕਦੇ ਆ, ਤਾਂ ਕਿ ਅਸੀਂ ਬੇਸਿਕ ਚੀਜ਼ਾਂ ਜਿਹੜੀਆਂ ਹੈਗੀਆਂ ਕਵਰ ਅਪ ਕਰ ਲਈਏ। ਆਪ ਜੀ ਦਾ ਹੋਰ ਸਵਾਲ ਕੋਈ ਜੀ? ਥੈਂਕ ਯੂ ਭੈਣ ਜੀ, ਥੈਂਕ ਯੂ ਜੀ। ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਆਪਣੇ ਭੈਣ ਭਾਈ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਨੂੰ ਵੀ ਜ਼ਰੂਰ ਤੁਸੀਂ ਫੋਨ ਕਰਕੇ ਦੱਸੋ, ਜੇਕਰ ਉਹਨਾਂ ਦੇ ਘਰਾਂ 'ਚ ਵੀ ਨਿੱਕੇ ਨਿੱਕੇ ਬੱਚੇ ਹਨ ਉਹ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹਨ, ਸਵਾਲ ਕਰ ਸਕਦੇ ਹਨ। ਅੱਛਾ ਪ੍ਰੀਮੈਚਿਓਰ ਬੱਚੇ ਜਿਹੜੇ ਜੰਮੇ ਹੁੰਦੇ ਹਨ ਉਹਨਾਂ ਦੇ ਮਾਂ ਬਾਪ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਬਹੁਤ ਸੋਹਣਾ ਕੁਸ਼ਚਨ ਹੈਗਾ। ਪ੍ਰੀਮੈਚਿਓਰ ਅਸੀਂ ਇੱਦਾਂ ਕਹਿੰਦੇ ਹਾਂ ਜਿਹੜਾ ਨੋਰਮਲ ਗਰਭ ਹੁੰਦਾ ਉਹ 40 ਹਫ਼ਤੇ ਦਾ ਹੁੰਦਾ, ਜੀ। ਅਗਰ 37 ਤੋਂ ਪਹਿਲੇ ਹੋਏ ਤਾਂ ਉਹਨੂੰ ਆਪਾਂ ਪ੍ਰੀਮੈਚਿਓਰ ਕਹਿੰਦੇ ਹਾਂ, ਜੀ। ਸੋ ਅੱਜ ਕੱਲ੍ਹ ਆਧੁਨਿਕ ਸਾਇੰਸ ਦੇ ਨਾਲ ਕਰੀਬਨ 23 ਹਫ਼ਤੇ ਤੋਂ ਅਸੀਂ ਬਹੁਤ ਚੰਗੀ ਤਰ੍ਹਾਂ ਬੱਚੇ ਨੂੰ ਬਚਾ ਸਕਦੇ ਹਾਂ। ਉਹਦੇ ਵਿੱਚ ਬੱਚੇ ਦਾ ਵਜ਼ਨ ਘੱਟ ਹੁੰਦਾ, ਹਾਂਜੀ, ਉਹਦੇ ਵਿੱਚ ਫੈਟ ਘੱਟ ਹੁੰਦਾ, ਸੋ ਉਹਨੂੰ ਟੈਂਪਰੇਚਰ ਕੰਟਰੋਲ ਦੀ ਲੋੜ ਹੁੰਦੀ ਆ, ਫੀਡਿੰਗ ਦੇ ਵਿੱਚ ਥੋੜ੍ਹੀ ਕੈਲਰੀਜ਼ ਵਧਾਉਣੀਆਂ ਪੈਂਦੀਆਂ। ਆਮ ਕਰਕੇ ਅਗਰ ਮਾਂ ਦਾ ਦੁੱਧ ਲੈਂਦੇ ਤਾਂ ਬਹੁਤ ਵਧੀਆ ਗੱਲ ਆ, ਅਗਰ ਫਾਰਮੂਲਾ ਲੈਂਦੇ ਤਾਂ ਉਹਦੇ ਹਾਈ ਕੈਲੋਰੀ ਫਾਰਮੂਲਾ ਹੁੰਦਾ। ਉਹਨਾਂ ਨੂੰ ਜਿਵੇਂ ਬਾਹਰ ਅੰਦਰ ਇਨਫੈਕਸ਼ਨ ਹੈਗਾ ਜਿਨ੍ਹਾਂ ਨੂੰ, ਉਸ ਤੋਂ ਥੋੜ੍ਹਾ ਦੂਰ ਰੱਖਣਾ, ਕਿਉਂਕਿ ਉਹਨਾਂ ਦਾ ਇਮਿਊਨ ਸਿਸਟਮ ਵੀ ਥੋੜ੍ਹਾ ਕਮਜ਼ੋਰ ਹੁੰਦਾ। ਹਾਂਜੀ, ਸੋ ਜਦੋਂ ਬੱਚੇ ਦਾ ਵਜ਼ਨ 7-8 ਪਾਉਂਡ ਦਾ ਹੋਏ ਫਿਰ ਬੱਚਾ ਹੌਲੀ ਹੌਲੀ ਜਿਹੜਾ ਸਟਰੋਂਗ ਹੋਣਾ ਸ਼ੁਰੂ ਹੁੰਦਾ। ਲੇਕਿਨ ਪ੍ਰੀਮੈਚਿਓਰ ਤੁਸੀਂ ਕਈ ਵਾਰ 1.5-2 ਪਾਉਂਡ ਦੇ ਵੀ ਪੈਦਾ ਹੋ ਸਕਦੇ ਹੋ, ਐਨੀ ਵੇਟ ਦੇ ਪੈਦਾ। 1250 ਗ੍ਰਾਮ ਤੋਂ ਅਗਰ ਬੱਚਾ ਥੱਲੇ ਆ ਤਾਂ ਉਹਦੀ ਸੰਭਾਲ ਜ਼ਿਆਦਾ ਸਾਨੂੰ ਰੱਖਣੀ ਪੈਂਦੀ ਆ, ਉਸ ਤੋਂ ਉੱਤੇ ਤਾਂ ਕੰਪਲੀਕੇਸ਼ਨ ਥੋੜ੍ਹੇ ਘੱਟ ਹੁੰਦੇ। ਫੀਡਿੰਗ ਪ੍ਰੋਬਲਮ ਆ ਸਕਦੇ ਆ, ਇਨਫੈਕਸ਼ਨ ਦੀ ਪ੍ਰੋਬਲਮ ਆ ਸਕਦੀ ਹੈ, ਟੈਂਪਰੇਚਰ ਕੰਟਰੋਲ ਦੀ ਪ੍ਰੋਬਲਮ ਆ ਸਕਦੀ ਆ, ਉਹਨਾਂ ਨੂੰ ਵੇਟ ਗੇਨ ਦੀ ਪ੍ਰੋਬਲਮ ਆ ਸਕਦੀ ਆ, ਇਹ ਕਾਮਨ ਚੀਜ਼ਾਂ ਹੈਗੀਆਂ। ਜਿਸ ਤਰ੍ਹਾਂ 6 ਸਾਲ ਦੀ ਉਮਰ ਤੱਕ ਦੇ ਜਿਹੜੇ ਬੱਚੇ ਹਨ ਉਹਨਾਂ ਦੇ ਪੇਰੈਂਟਸ ਦੇ ਮੋਸਟਲੀ ਆਪਾਂ ਨੂੰ ਫੋਨ ਆਏ ਹਨ, ਸੋ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਉਹਨਾਂ ਦੇ ਬੱਚੇ ਹੈਲਦੀ ਗਰੋ ਅਪ ਹੋ ਸਕਣ? ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਹੈਗੇ ਆ ਨਾ ਬੱਚਿਆਂ ਨੂੰ ਰੇਜ਼ ਕਰਨ ਦੇ ਹਜ਼ਾਰਾਂ ਤਰੀਕੇ, ਔਰ ਸਾਰੇ ਤਰੀਕੇ ਸਹੀ ਆ, ਕੋਈ ਤਰੀਕਾ ਗਲਤ ਨਹੀਂ ਹੈਗਾ। ਹਾਂਜੀ, ਜਿਹੜੇ ਤੁਹਾਡੇ ਫੈਮਿਲੀ ਦਾ ਤਰੀਕਾ ਉਹ ਤੁਹਾਡੀ ਫੈਮਿਲੀ ਦੇ ਲਈ ਵਧੀਆ। ਦੂਜਾ ਹੈਗਾ ਬੱਚੇ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਆਪਾਂ ਕਹਿੰਦੇ ਗਰੋਥ, ਵੀ ਉਹਦਾ ਵਜ਼ਨ ਲੰਬਾਈ ਠੀਕ ਵੱਧ ਰਹੀ ਹੈ। ਦੂਜਾ ਹੁੰਦਾ ਡਿਵੈਲਪਮੈਂਟ, ਉਹਦਾ ਵਿਕਾਸ ਹੋ ਰਿਹਾ ਕਿ ਨਹੀਂ ਹੋ ਰਿਹਾ। ਡਿਵੈਲਪਮੈਂਟ 'ਚ ਹੁੰਦਾ ਵੀ ਉਹਦਾ ਕੋਗਨੇਟਿਵ ਡਿਵੈਲਪਮੈਂਟ, ਉਹਦੀ ਇੰਟੈਲੀਜੈਂਸ ਡਿਵੈਲਪ ਹੋ ਰਹੀ ਆ, ਸਪੀਚ ਉਹਦੀ ਕਿੱਦਾਂ ਹੋ ਰਹੀ ਆ, ਅਤੇ ਉਹਦੀ ਜਿਹੜੀ ਸੋਸ਼ਲ ਇੰਟਰੈਕਸ਼ਨ ਕਿੱਦਾਂ ਹੋ ਰਿਹਾ, ਵੀ ਦੂਜਿਆਂ ਦੇ ਨਾਲ ਮਿਲਦਾ ਜੁਲਦਾ ਕਿ ਨਹੀਂ, ਖੇਡਦਾ ਕਿ ਨਹੀਂ। ਸਪੀਚ ਦੇ ਵਿੱਚ ਆਮ ਕਰਕੇ 2 ਸਾਲ 'ਚ 50 ਲਫ਼ਜ਼ ਹੋ ਜਾਂਦੇ ਬੱਚੇ ਦੇ, ਅਗਰ ਘੱਟ ਆ ਤਾਂ ਫਿਰ ਤੁਹਾਨੂੰ ਹੈਲਪ ਸੀਕ ਕਰਨੀ ਚਾਹੀਦੀ ਹੈ। ਸੋ 2 ਸਾਲ ਦੀ ਉਮਰ ਤੱਕ ਦੇ ਬੱਚੇ 50 ਅੱਖਰ ਸਿੱਖ ਲੈਂਦੇ ਆ, 50 ਲਫ਼ਜ਼ ਬੋਲ ਲੈਂਦੇ, ਜਿੱਦਾਂ ਡੈਡੀ, ਮੰਮੀ, ਦੁੱਦੂ, ਕਾਰ, ਮਾਮ, ਬਾਹਰ, ਅੰਦਰ, ਫੋਨ, ਜਿੱਦਾਂ ਇੱਕ ਇੱਕ ਲਫ਼ਜ਼ ਦਾ ਜਿਹੜਾ ਹੁੰਦਾ। ਸੋ 50 ਕੁ ਲਫ਼ਜ਼ ਐਵਰੇਜ ਬੱਚਾ ਸਿੱਖ ਲੈ। ਕੁੜੀਆਂ ਸਮਾਰਟ ਹੁੰਦੀਆਂ ਮੁੰਡਿਆਂ ਨਾਲੋਂ। ਅੱਛਾ ਜੀ। ਅਤੇ ਜਿੱਦਾਂ ਸਪੀਚ ਇੰਪੋਰਟੈਂਟ ਹੈਗੀ, ਕਿਉਂਕਿ ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰਨਾ ਸੰਸਾਰ ਦੇ ਨਾਲ। ਤੀਜੀ ਗੱਲ ਹੁੰਦੀ ਹੈ ਸੋਸ਼ਲ ਇੰਟਰੈਕਸ਼ਨ, ਵੀ ਤੁਸੀਂ ਬੱਚਾ, ਕਈ ਬੱਚਾ ਨਾ ਚੁੱਪ ਕਰਕੇ ਬੈਠਾ ਰਹਿੰਦਾ, ਸਹਿਮਿਆ ਬੈਠਾ ਰਹਿੰਦਾ, ਆਈ ਕੋਂਟੈਕਟ ਨਹੀਂ ਕਰਦਾ, ਉਹ ਇੱਕ ਕੰਡੀਸ਼ਨ ਹੁੰਦੀ ਹੈ ਔਟਿਜ਼ਮ, ਉਹ ਵੀ ਕਿਸ ਸਮੇਂ ਆਪਾਂ ਅਗਾਂਹ ਚੱਲ ਕੇ ਪ੍ਰੋਗਰਾਮ 'ਚ ਗੱਲ ਕਰਾਂਗੇ, ਉਹ ਹੈਗੇ ਡਿਵੈਲਪਮੈਂਟਲ ਇਸ਼ੂਜ਼।
ਫਿਰ ਜਦੋਂ ਬੱਚਾ ਥੋੜ੍ਹਾ ਵੱਡਾ ਹੁੰਦਾ ਉਹਦੀ ਟੋਇਲੈਟ ਟ੍ਰੇਨਿੰਗ ਦੇ ਇਸ਼ੂਸ ਹੈਗੇ ਆ ਵੀ ਪਿਸ਼ਾਬ ਔਰ ਟੱਟੀ ਦਾ ਕੰਟਰੋਲ ਇਤਿਆਦਿ। ਹਾਂਜੀ ਡਾਕਟਰ ਸਾਹਿਬ ਮੈਨੂੰ ਆਗਿਆ ਦੇਵੋਗੇ ਨਾਲ ਦੀ ਨਾਲ ਜੀ ਕਾਲਸ ਵੀ ਲਈ ਜਾਈਏ। ਸੁਰਸਾਗਰ ਹੈਲੋ ਜੀ। ਹੈਲੋ ਹੈਲੋ ਜੀ ਡਾਕਟਰ ਸਾਹਿਬ ਨਾਲ ਗੱਲ ਕਰਨੀ ਜੀ। ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਵਾਲ ਦੱਸੋ ਵੀਰ ਜੀ। ਹੈਲੋ ਹਾਂਜੀ ਸਵਾਲ ਦੱਸੋ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਰਾਇ ਕਰਨੀ ਸੀ ਜੀ, ਇਹ ਮੇਰਾ ਪੋਤਾ ਹੈ ਜੀ 1.5 ਸਾਲ ਦਾ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਇਹ ਦੁੱਧ ਬਿਲਕੁਲ ਪੀਣੋਂ ਹਟ ਗਿਆ ਜੀ। 1.5 ਸਾਲ ਦਾ ਮੇਰਾ ਪੋਤਾ ਹੈ ਜੀ। ਹਾਂਜੀ ਤੇ ਉਹ ਦੁੱਧ ਬਿਲਕੁਲ ਇਹਨਾਂ ਪੀਣੋਂ ਹਟ ਗਿਆ ਜੀ। ਤੇ ਖਾ ਪੀ ਰਿਹਾ ਠੀਕ ਹੈ? ਅਦਰਵਾਈਜ਼ ਰੋਟੀ ਮਤਲਬ ਜਾਂ ਬੇਬੀ ਫੂਡ ਖਾ ਰਿਹਾ ਠੀਕ? ਫਿਰ ਹੁਣ ਰੋਟੀ ਖਾਈ ਜੀ, ਇਸ ਕਰਕੇ ਕਹਿੰਦੇ ਜੇ ਹੋਰ ਕੋਈ ਚੀਜ਼ ਦਾ ਖੁਰਾਕ ਵਾਲੀ ਕਹੋ ਤਾਂ ਉਹ ਅਸੀਂ ਦੇਈਏ ਜੀ ਇਹਨੂੰ। ਉਹਦਾ ਮਤਲਬ ਉਹਦਾ ਖੇਡਦਾ ਦੌੜਦਾ ਭੱਜਦਾ ਖੁਸ਼ ਹੈ? ਉਹਦਾ ਖੇਡਦਾ ਦੌੜਦਾ ਬਿਲਕੁਲ ਠੀਕ ਹੈ ਜੀ। ਪਹਿਲਾਂ ਦੁੱਧ ਪੀਂਦਾ, ਹੁਣ ਉੱਕਾ ਹੀ ਨਹੀਂ ਪੀਂਦਾ ਜੀ। ਹਾਂਜੀ ਪਹਿਲੀ ਗੱਲ ਤਾਂ ਬੱਚਾ ਤੁਹਾਡਾ ਹੈਗਾ ਠੀਕ, ਦੂਜੀ ਗੱਲ ਹੁਣ ਉਹ ਦੁੱਧ ਨਹੀਂ ਪੀ ਰਿਹਾ, ਉਹਨੂੰ ਕਹਿੰਦੇ ਆ ਫੂਡ ਅਵਰਜਨ। ਕਈ ਵਾਰ 6 ਮਹੀਨੇ ਸਾਲ ਹੈ ਨਾ ਬੱਚੇ ਦਾ ਜੀ ਕਰਦਾ ਵੀ ਮੈਂ ਨਹੀਂ ਕਰਨਾ ਕੰਮ, ਤੁਸੀਂ ਉਹਦੇ ਵਿੱਚ ਇੰਟਰਫੇਅਰ ਕਰ ਨਹੀਂ ਸਕਦੇ। ਤੀਜੀ ਗੱਲ ਅਗਰ ਤੁਸੀਂ ਉਹਨੂੰ ਦਹੀਂ ਜਾਂ ਹੋਰ ਕੁਛ ਦੁੱਧ ਦੀ ਬਣੀ ਚੀਜ਼ ਦੇ ਰਹੇ ਹੋ ਤਾਂ ਉਹਨੂੰ ਦੁੱਧ ਮਿਲ ਰਿਹਾ ਐਕਚੁਅਲੀ, ਕਿ ਦੁੱਧ ਤੋਂ ਹੀ ਦਹੀਂ ਬਣਦਾ। ਚੌਥੀ ਗੱਲ ਹੈਗੀ ਆ ਵੀ ਤੁਸੀਂ ਡਾਕਟਰ ਨੂੰ ਮਿਲ ਕੇ, ਫੈਮਿਲੀ ਡਾਕਟਰ ਨੂੰ ਉਹਦਾ ਵੇਟ ਹਾਈਟ ਅਤੇ ਜਿਹੜਾ ਓਵਰਆਲ ਡਿਵਲਪਮੈਂਟ ਹੈ ਉਹਦੀ ਚੈੱਕਅਪ ਕਰਾਓ, ਔਰ ਅਗਰ ਡਾਕਟਰ ਕਹਿੰਦੇ ਠੀਕ ਹੈ ਤਾਂ ਫਿਰ ਵਰੀ ਨਾ ਕਰੋ, ਹੌਲੀ ਹੌਲੀ ਪੀਣ ਲੱਗ ਪਊਗਾ, ਜ਼ਿਆਦਾ ਫਿਕਰ ਨਾ ਕਰੋ। ਅੱਛਾ ਜੀ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਓਕੇ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਆਪਾਂ ਪ੍ਰੀਮੈਚਿਓਰ ਬੱਚੇ ਦੀ ਗੱਲ ਕਰ ਰਹੇ ਸੀਗੇ, ਸੋ ਉਸ 'ਤੇ ਹੋਰ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਪ੍ਰੀਮੈਚਿਓਰ ਬੱਚੇ ਨਾ ਹੋਣ, ਕੀ ਮਾਂ ਬਾਪ ਨੂੰ ਧਿਆਨ ਰੱਖਣਾ ਚਾਹੀਦਾ ਜੀ? ਦੇਖੋ ਕੁਦਰਤ 'ਚ ਪ੍ਰੀਮੈਚਿਓਰ ਬੱਚੇ ਹੋਣੇ ਹੋਣੇ, ਹੋਰ ਇਹਦੀ ਦਰ ਵੱਧਦੀ ਜਾ ਰਹੀ ਹੈ ਪਿਛਲੇ 20 ਸਾਲ 'ਚ। ਕਾਰਨ ਮੈਂ ਇਸ ਰਿਸਰਚ 'ਚ ਵੀ ਇਨਵੋਲਵ ਸੀ ਉੱਥੇ ਚਿਲਡਰਨਸ ਹੋਸਪਿਟਲ। ਹਾਂਜੀ ਉਹਦਾ ਮੇਨ ਕਾਰਨ ਹੈਗਾ ਇੰਡਸਟਰੀਲਾਈਜੇਸ਼ਨ, ਭੱਜ ਦੌੜ ਬਹੁਤ ਪੈ ਗਈ। ਅੱਛਾ ਜੀ। ਦੌੜ ਭੱਜ ਲੱਗੀ ਹੋਈ ਹੈ ਵੀ ਆਪਾਂ ਮਤਲਬ ਕਰਨਾ ਕਰਨਾ, ਮਦਰਸ ਨੂੰ ਰੈਸਟ ਨਹੀਂ ਮਿਲ ਰਹੀ, ਉਹਨਾਂ ਨੂੰ ਖੁਰਾਕ ਠੀਕ ਨਹੀਂ ਮਿਲ ਰਹੀ, ਸਟ੍ਰੈਸ ਉਹਨਾਂ ਦੇ ਉੱਤੇ ਹੈਗਾ, ਨੇਚਰ ਦੇ ਵਿੱਚ ਪੋਲਿਊਸ਼ਨ ਜਿਹੜਾ ਹੈਗਾ ਉਹ ਵੀ ਇੱਕ ਫੈਕਟਰ ਹੈਗਾ। ਸੋ ਉਹਦੇ ਕਰਕੇ ਜਿਹੜੀ ਪ੍ਰੀ ਮੈਚੁਰਿਟੀ ਦੀ ਦਰ ਹੈ ਵੱਧਦੀ ਜਾ ਰਹੀ। ਦੂਜਾ ਸੋ ਕੀ ਧਿਆਨ ਰੱਖਣਾ ਚਾਹੀਦਾ ਹੈ ਜਦੋਂ ਕਿ ਬੇਬੀ ਜੋ ਵੂਮ ਦੇ ਵਿੱਚ ਹੈ, ਗਰਭ ਦੇ ਵਿੱਚ ਹੈ, ਕਿਸ ਗੱਲ ਦਾ ਧਿਆਨ ਲੇਡੀਜ਼ ਖਾਸ ਕਰਕੇ ਉਹ ਮਾਂ ਰੱਖੇ ਜੀ, ਤਾਂ ਕਿ ਉਸ ਦਾ ਬੱਚਾ ਜਿਹੜਾ ਵਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਤਕਲੀਫਾਂ ਦੇ ਵਿੱਚੋਂ ਦੀ ਨਾ ਪੂਰੇ ਦਿਨਾਂ ਦਾ ਹੋਵੇ। ਹਾਂਜੀ ਉਹਦੇ ਜਿੱਦਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ ਵੀ ਮਦਰ ਦੇ ਉੱਤੇ ਕੋਈ ਵੀ ਬੋਝ ਜਾਂ ਸਟ੍ਰੈਸ ਨਹੀਂ ਹੋਣਾ ਚਾਹੀਦਾ, ਉਹ ਖੁਸ਼ ਰੱਖਣਾ ਚਾਹੀਦਾ, ਭਜਨ ਬੰਦਗੀ ਜਾਂ ਜੋ ਵੀ ਧਰਮ ਹੈ ਉਹਦੇ ਨਾਲ ਉਹਨੂੰ ਜੁੜ ਕੇ ਰਹਿਣਾ ਚਾਹੀਦਾ, ਖਾਣਾ ਠੀਕ ਹੋਣਾ ਚਾਹੀਦਾ, 8-9 ਘੰਟੇ ਉਹਨੂੰ ਰੈਸਟ ਦੀ ਲੋੜ ਹੈਗੀ ਘੱਟ ਤੋਂ ਘੱਟ। ਔਰ ਉਹਦੇ ਵਿੱਚ ਇਹ ਹੈਗਾ ਵੀ ਜਿਵੇਂ ਕਈ ਲੇਡੀਜ਼ ਦੇ ਨਾ ਬੱਚੇਦਾਨੀ ਥੱਲਿਓਂ ਥੋੜ੍ਹੀ ਜਿਹੀ ਲੂਸ ਹੁੰਦੀ ਆ, ਜਿਹਨੂੰ ਆਪਾਂ ਸਰਵਿਕਸ ਕਹਿੰਦੇ ਹਾਂ ਨਾ, ਹਾਂਜੀ, ਅਗਰ ਉਹ ਸਿਚੁਏਸ਼ਨ ਹੈਗਾ ਤਾਂ ਉਹਦੇ ਲਈ ਡਾਕਟਰ ਤੁਹਾਨੂੰ ਬੈੱਡ ਰੈਸ ਕਹਿ ਸਕਦੇ ਆ, ਜਾਂ ਇੱਕ ਸੂਚਰ ਹੁੰਦਾ ਉਹ ਪਾਇਆ ਜਾ ਸਕਦਾ, ਸ਼ਿਰੋਡਕਰ ਸੂਚਰ ਕਹਿੰਦੇ ਆ, ਹਾਂਜੀ, ਅਤੇ ਉਹ ਮਤਲਬ ਤੁਹਾਨੂੰ ਪ੍ਰੀਵੈਂਟ ਕਰ ਸਕਦਾ। ਦੂਜਾ ਇਹ ਸਭ ਕਰਨ ਤੋਂ ਬਾਵਜੂਦ ਵੀ ਪ੍ਰੀ ਮੈਚੁਰ ਬੇਬੀਜ਼ ਹੋ ਸਕਦੇ ਆ। ਆਦਮੀ ਕਿਸ ਤਰ੍ਹਾਂ ਸਹਿਯੋਗ ਦੇ ਸਕਦਾ ਵਾ ਕਿ ਉਹ ਉਸਦੀ ਜਿਹੜੀ ਵਾਈਫ ਆ ਉਹ ਤਕਲੀਫ ਦੇ ਵਿੱਚੋਂ ਦੀ ਜਾਂ ਉਹਦਾ ਬੱਚਾ ਤਕਲੀਫ ਵਿੱਚੋਂ ਦੀ ਨਾ ਆਵੇ? ਸਹਿਯੋਗ ਦੇ ਵਿੱਚ ਇਹ ਆ ਵੀ ਜਿਹੜੇ ਘਰ ਦੇ ਕੰਮ ਆ ਉਹ ਵੰਡਾਵੇ, ਹੈ ਨਾ, ਹਾਂਜੀ, ਜਿਵੇਂ ਖਾਸ ਕਰਕੇ ਆਪਾਂ ਮੋਸਟਲੀ ਕਿਚਨ ਦਾ ਕੰਮ ਲੇਡੀਜ਼ ਦੇ ਉੱਤੇ ਛੱਡ ਦਿੰਦੇ, ਹੈ ਨਾ, ਹਾਂਜੀ, ਸਾਫ਼ ਸਫਾਈ ਕਿਚਨ ਦਾ ਕੰਮ, ਥੋੜ੍ਹੇ ਭਾਂਡੇ ਭਾਵੇਂ ਉਹਨੂੰ ਰਿੰਸ ਕਰਕੇ ਡਿਸ਼ ਵਾਸ਼ਰ 'ਚ ਪਾ ਦੇਵੇ, ਹੈ ਨਾ, ਹਾਂਜੀ, ਸੋ ਉਹਦੇ ਨਾਲ ਜਿਹੜੇ ਹੈਗੇ ਆ ਕਾਫ਼ੀ ਜਿਹੜੇ ਉਹਦੀ ਜਿਹੜੀ ਸਿਚੁਏਸ਼ਨ ਠੀਕ ਹੈ। ਦੂਜਾ ਵਾਈਫ ਦੇ ਨਾਲ ਟਾਈਮ ਬਿਤਾਏ, ਉਹਨੂੰ ਸੁਣੇ, ਹੈ ਨਾ, ਕਿਉਂਕਿ ਕਈ ਵਾਰ ਉਹਨਾਂ ਦੇ ਵਿੱਚ ਇਮੋਸ਼ਨਲੀ ਵੀ ਅਪ ਐਂਡ ਡਾਊਨਸ ਹੁੰਦੇ ਆ, ਸੋ ਉਹਨੂੰ ਸੁਣਨਾ ਚਾਹੀਦਾ। ਤੀਜੀ ਗੱਲ ਹੈਗੀ ਆ ਵੀ ਉਹਨੂੰ ਖੁਸ਼ ਰੱਖਣ ਦਾ ਵੀ ਜ਼ਿੰਮੇਵਾਰੀ, ਕਿਉਂਕਿ ਮਹਾਰਾਜ ਖੁਦ ਕਹਿੰਦੇ ਆ ਵੀ ਧਨ ਫਿਰ ਕਹੀਏ ਨਾਨਕਾ ਬਹਿਨ ਇਕੱਠੇ ਦੋਏ ਏਕ ਜੋਤ ਦੋਈ ਮੂਰਤੀ, ਧਨ ਫਿਰ ਕਹੀਏ ਸੋ, ਕਿਉਂਕਿ ਆਤਮਾ ਤੁਹਾਡੀ ਦੋਵਾਂ ਦੀ ਇੱਕੋ ਹੋਣੀ ਚਾਹੀਦੀ ਹੈ। ਅਗਰ ਤੁਹਾਡੀ ਵਾਈਫ ਸਫ਼ਰ ਕਰ ਰਹੀ ਹੈ ਤੁਹਾਨੂੰ ਵੀ ਉਹਦੀ ਫੀਲਿੰਗ ਹੋਣੀ ਚਾਹੀਦੀ ਹੈ, ਤਾਂ ਫੀਲਿੰਗ ਤੁਸੀਂ ਹੀ ਉਹਦੀ ਜਿਹੜੀ ਹੈਗੀ ਠੀਕ ਕਰਨੀ ਹੈ ਗੱਲਾਂ ਬਾਤਾਂ ਦੇ ਨਾਲ। ਸੋ ਕਹਿਣ ਦਾ ਭਾਵ ਆ ਕਿ ਬਹੁਤ ਸਾਰਾ ਭਾਰੀ ਕੰਮ ਜਾਂ ਫਿਰ ਕੋਈ ਸਟ੍ਰੈਸ ਬੋਝ ਉਹਨਾਂ ਦਿਨਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਕਿੰਨਾ ਟਾਈਮ ਹੋਣਾ ਚਾਹੀਦਾ ਹੈ ਗਰਭ ਹੋਣ ਤੋਂ ਲੈ ਕੇ ਕਿੱਥੋਂ ਤੱਕ? ਦੇਖੋ ਗਰਭ ਨੂੰ ਆਪਾਂ 3 ਹਿੱਸਿਆਂ 'ਚ ਵੰਡਦੇ ਹਾਂ, 1st, 2nd, 3rd trimester। ਅਤੇ ਪਹਿਲਾਂ ਇਹਦੇ 'ਚ 13-13 ਦਾ 13 ਹੀ ਹੁੰਦਾ, 13 ਹਫ਼ਤੇ ਪਹਿਲੇ ਬਹੁਤ ਇੰਪੋਰਟੈਂਟ ਹੈ ਜੀ, ਕਿਉਂਕਿ ਉਹਦੇ ਸਭ ਤੋਂ ਜ਼ਿਆਦਾ ਗਰਭਪਾਤ ਉਹਦੇ ਵਿੱਚ ਹੁੰਦਾ ਪਹਿਲੇ 13 ਹਫ਼ਤਿਆਂ 'ਚ। ਅੱਛਾ ਜੀ। 2nd, 13 ਹਫ਼ਤਿਆਂ 'ਚ ਜਿਹੜੇ ਹੈਗੇ ਔਰਗਨਸ ਬਣ ਰਹੇ ਹੁੰਦੇ ਆ ਜੀ, ਅਤੇ 3rd ਜਿਹੜੇ 13 ਹਫ਼ਤੇ ਹੈਗੇ ਆ ਉਹਦੇ 'ਚ ਹਰ ਇੱਕ ਔਰਗਨ ਦੇ ਵਿੱਚ ਵਡੇਰਾਪਨ ਆ ਰਿਹਾ, ਉਹ ਵਿਕਸਿਤ ਹੋ ਰਿਹਾ।
ਸੋ ਤਿੰਨੋਂ ਜਿਹੜੇ ਟ੍ਰਾਈਮੈਸਟਰ ਹੈ ਇੰਪੋਰਟੈਂਟ ਹੈ, ਲੇਕਿਨ ਪਹਿਲਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗਾ। ਡਾਕਟਰ ਸਾਹਿਬ, ਮੈਂ ਸਮਝਦਾ ਕਿ ਪਹਿਲਾ ਪ੍ਰੋਗਰਾਮ ਹੋਵੇਗਾ ਆਪਣੀ ਕਮਿਊਨਿਟੀ ਦੇ ਵਿੱਚ ਜਿਹੜਾ ਇੰਨਾ ਓਪਨਲੀ ਕੀਤਾ ਗਿਆ, ਜਾਂ ਤੁਹਾਨੂੰ ਪਹਿਲਾਂ ਕਦੀ ਮੌਕਾ ਮਿਲਿਆ ਟੀਵੀ ਅਤੇ ਰੇਡੀਓ 'ਤੇ ਇਸ ਹੱਦ ਤੀਕ ਤੋਂ ਹੀ ਸਵਾਲਾਂ ਦੇ ਜਵਾਬ ਦਿੱਤੇ ਹੋਣ? ਦੇਖੋ ਮਹਾਰਾਜ, ਤੁਸੀਂ ਇੱਕ ਗੁੱਡ ਹੋਸਟ ਹੈਗੇ ਹੋ, ਤੁਸੀਂ ਬੜਾ ਕੁਛ ਮੇਰੇ ਵਿੱਚੋਂ ਕੱਢ ਲਿਆ, ਔਰ ਮੈਂ ਅਨਪ੍ਰੀਪੇਅਰਡ ਹਮੇਸ਼ਾ ਪ੍ਰੋਗਰਾਮ ਕਰਦਾ, ਔਰ ਮਹਾਰਾਜ ਦੀ ਕਿਰਪਾ ਹੈਗੀ ਆ ਵੀ ਅਸੀਂ ਦੋਵੇਂ ਰਲ ਕੇ ਸਾਡੀ ਕਮਿਊਨਿਟੀ ਇਹਨਾਂ ਦੀ ਸੇਵਾ, ਔਰ ਬੱਚੇ ਦੇਖੋ ਇੱਕ ਬਹੁਤ ਵੱਡਾ ਅਨਮੋਲ ਤੋਹਫ਼ਾ ਮਹਾਰਾਜ ਨੇ ਬਖਸ਼ਿਆ, ਔਰ ਉਹਨਾਂ ਦੀ ਦੇਖ ਰੇਖ ਇੱਕ ਸਮਾਜਿਕ ਸਾਂਝੀ ਗੱਲ ਹੈਗੀ। ਇਹ ਇਹ ਜਿਹੜੀਆਂ ਗੱਲਾਂ ਕੀਤੀਆਂ 100% ਆਪਣੀਆਂ ਉਹ ਗੱਲਾਂ ਹਨ ਜਿਹੜੀਆਂ ਕਿ ਆਪਣੇ ਜੀਵਨ ਵਿੱਚੋਂ ਦੀ ਇਹ ਬੀਤੇ ਹਾਂ, ਤਾਂਹੀਓ ਤਾਂ ਅੱਜ ਆਪਾਂ ਇੱਥੇ ਬੈਠੇ। ਜੀ ਜੇਕਰ ਅਜਿਹੀਆਂ ਗੱਲਾਂ ਨਾ ਹੋਈਆਂ ਹੁੰਦੀਆਂ ਤਾਂ ਆਪਣਾ ਇੱਥੇ ਨਹੀਂ ਸੀ ਆਉਣਾ। ਸਹੀ ਗੱਲ। ਇਹ ਆਪਾਂ ਨੂੰ ਇੱਕ ਮਾਂ ਬਾਪ ਦਾ ਸੁਮੇਲ ਦੇ ਨਾਲ ਅਗਾਂਹ ਜਨਰੇਸ਼ਨ ਚੱਲਦੀ ਹੈ, ਸੋ ਇਹਦੇ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਸੋਚਣੀ ਚਾਹੀਦੀ ਕਿ ਅਸੀਂ ਕਿਸ ਕਿੱਦਾਂ ਦੀ ਗੱਲ ਕਰ ਰਹੇ ਹਾਂ। ਇਹ ਅਸਲੀਅਤ ਹੈ, ਇਹ ਸੱਚ ਨੂੰ ਸਾਨੂੰ ਤਕੜੇ ਹੋ ਕੇ ਸਹਿਣ ਕਰਨ ਦੀ ਜ਼ਰੂਰਤ ਚਾਹੀਦੀ ਹੈ। ਸੋ ਮੈਨੂੰ ਅੱਜ ਡਾਕਟਰ ਸਾਹਿਬ ਦੇ ਨਾਲ ਮਿਲ ਕੇ ਬਹੁਤ ਹੀ ਖੁਸ਼ੀ ਮਿਲੀ ਹੈ ਕਿ ਨਾਲੇ ਡਾਕਟਰਾਂ ਅਤੇ ਨਾਲੇ ਸਪਿਰਚੁਅਲ ਕਾਫੀ ਗੱਲਾਂ ਕਰਦੇ ਹਨ, ਸੋ ਅਸੀਂ ਇਹਨਾਂ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਗੱਲਾਂ ਅਜਿਹੀਆਂ ਕਰਦੇ ਰਿਹਾ ਕਰਾਂਗੇ। ਡਾਕਟਰ ਸਾਹਿਬ, ਇਸ਼ਾਰਾ ਬਾਰ ਬਾਰ ਅੰਦਰੋਂ ਹੋ ਰਿਹਾ ਕਿ ਟਾਈਮ ਆਗਿਆ ਨਹੀਂ ਦਿੰਦਾ, ਲੇਕਿਨ ਮੈਂ ਜਾਣ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਵਾਅਦਾ ਲੈਣਾ ਚਾਹੁੰਦਾ ਹਾਂ ਕਿ ਤੁਸੀਂ ਔਫਨ ਕਿੰਨਾ ਕੁ ਸਾਡੇ ਦਰਸ਼ਕਾਂ ਨੂੰ ਔਰ ਸਾਨੂੰ ਟਾਈਮ ਦਿਆ ਕਰੋਗੇ? ਦੇਖੋ, ਮੈਂ ਮਾਣ ਮਹਿਸੂਸ ਕਰਦਾ ਵੀ ਮੈਂ ਸੇਵਾ ਨਿਭਾਉਂਦਾ ਰਹਾਂ। ਹਾਂਜੀ, ਮਹਾਰਾਜ ਨੇ ਤਿੰਨੇ ਚੀਜ਼ਾਂ ਕਹੀਆਂ ਵੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਹਾਂਜੀ, ਜਿਹੜੀ ਵੰਡ ਛਕਣ 'ਚ ਜਿੱਥੇ ਆਪਾਂ ਆਪਣਾ ਪੈਸਾ ਦੇਣਾ, ਆਪਣੀ ਨੌਲੇਜ, ਆਪਣੀ ਸੇਵਾ ਬਹੁ ਪੱਖੀ ਰੂਪ 'ਚ ਵੀ ਦੇਣੀ ਚਾਹੀਦੀ ਹੈ। ਹਾਂਜੀ, ਔਰ ਮੈਂ ਜ਼ਰੂਰ ਤੁਹਾਡੇ ਨਾਲ ਸ਼ਾਮਿਲ ਹੋਊਂਗਾ। ਮੈਨੂੰ ਪਤਾ ਵੀ ਤੁਸੀਂ ਵੀ ਬਿਜ਼ੀ ਹੋ, ਮੈਂ ਕੋਸ਼ਿਸ਼ ਕਰੂੰਗਾ ਮਹੀਨੇ 'ਚ ਦੋ ਪ੍ਰੋਗਰਾਮ ਅਗਰ ਹੋ ਸਕਣ ਤਾਂ ਵਧੀਆ ਹੈਗੇ, ਔਰ ਅਸੀਂ ਰਲ ਮਿਲ ਕੇ ਇੱਕ ਨਵੀਂ ਜਿਹੜੀ ਗੱਲਾਂ ਬਾਤਾਂ ਔਰ ਬਹੁਤ ਸਿੰਪਲ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਆਪਣੇ ਦਰਸ਼ਕਾਂ ਦੇ ਨਾਲ ਕਰ ਸਕੀਏ, ਤਾਂ ਕਿ ਜਿਹੜਾ ਸਾਡਾ ਵੱਡਾ ਪਰਿਵਾਰ ਹੈ, ਸਾਡੇ ਦਰਸ਼ਕ ਹੈਗੇ, ਉਹ ਮਹਿਸੂਸ ਨਾ ਕਰ ਸਕਣ ਵੀ ਜਿੱਦਾਂ ਆਪਾਂ ਘਰ ਬੈਠੇ ਹਾਂ ਇੱਕ ਜੁਆਇੰਟ ਫੈਮਿਲੀ ਦੀ ਤਰ੍ਹਾਂ ਉੱਦਾਂ। ਬਿਲਕੁਲ ਜੀ, ਡਾਕਟਰ ਸਾਹਿਬ, ਮੈਂ ਅਗਲੀ ਵਾਰ ਚਾਹੂੰਗਾ ਕਿ ਜਿਹੜੇ ਬੱਚੇ ਵਿੰਗੇ ਟੇਢੇ ਜਿਹੇ ਜਨਮਦੇ ਹਨ ਉਹਨਾਂ ਦੇ ਕੀ ਕਾਰਨ ਹੁੰਦੇ ਹਨ, ਜੇਕਰ ਉਹ ਆ ਜਾਂਦੇ ਹਨ ਜੀਵਨ ਦੇ ਵਿੱਚ ਤਾਂ ਉਹਨਾਂ ਦੀ ਦੇਖਭਾਲ ਕਿੱਦਾਂ ਕਰਨੀ ਆ, ਪਤਾ ਨਹੀਂ ਗਾ ਕਿਹਦੇ ਘਰ ਵਿੱਚ ਕਿੰਨੇ ਬੱਚੇ ਨੇ ਕਿਸ ਤਰ੍ਹਾਂ ਦਾ ਜਨਮ ਲੈਣਾ, ਸੋ ਸਾਨੂੰ ਹਮੇਸ਼ਾ ਪ੍ਰਪੇਅਰ ਰਹਿਣਾ ਚਾਹੀਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਰਹਿਣਾ ਚਾਹੀਦਾ ਤਾਂ ਕਿ ਸਾਡਾ ਜੀਵਨ ਵੀ ਅਤੇ ਬੱਚਿਆਂ ਦਾ ਜੀਵਨ ਹੀ ਸੁੱਖ ਸੁਖਾਂਦਾ ਰਹੇ। ਸੋ ਅਸੀਂ ਡਾਕਟਰ ਸਾਹਿਬ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਕੋਈ ਵੀ ਵਰਡ ਨਹੀਂ ਦੱਸ ਸਕਦਾ ਕਿ ਕਿਸ ਤੋਲ ਦੇ ਵਿੱਚ ਜਾਂ ਨਾਪ ਦੇ ਵਿੱਚ ਮੈਂ ਦੱਸਾਂ ਕਿ ਮੈਂ ਆਪਣੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਬਹੁਤ ਕਾਲਸ ਕੀਤੀਆਂ, ਅਤੇ ਆਸ ਰੱਖਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮ ਦਾ ਆਨੰਦ ਮਾਣਿਆ, ਤੁਸੀਂ ਹੋਰਨਾਂ ਭੈਣ ਭਾਈਆਂ ਰਿਸ਼ਤੇਦਾਰਾਂ ਸਾਕ ਸੰਬੰਧੀਆਂ ਨੂੰ ਵੀ ਦੱਸੋਗੇ ਕਿ ਤੁਸੀਂ ਵੀ ਪ੍ਰੋਗਰਾਮ ਆਪਣੇ ਘਰ ਵਿੱਚ ਲਵਾਓ ਅਤੇ ਅਜਿਹੇ ਪ੍ਰੋਗਰਾਮ ਦੇਖਦੇ ਰਹੋ। ਸੋ ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਸਟੂਡੀਓ ਦੇ ਵਿੱਚ ਸਨ, ਜਿਹੜੇ ਕਿ ਬੱਚਿਆਂ ਦੇ ਸਪੈਸ਼ਲਿਸਟ ਹਨ। ਤੁਸੀਂ ਸਵਾਲ ਕੀਤੇ, ਇਹਨਾਂ ਨੇ ਜਵਾਬ ਦਿੱਤੇ। ਨਾਲ ਦੀ ਨਾਲ ਜੇਕਰ ਤੁਸੀਂ ਇਸ ਨੂੰ ਬਾਰ ਬਾਰ ਵੇਖਣਾ ਚਾਹੋਗੇ ਤਾਂ ਯੂਟਿਊਬ 'ਤੇ ਜਾ ਕੇ ਵੀ ਤੁਸੀਂ ਕੱਲ੍ਹ ਤੋਂ ਬਾਅਦ ਵੇਖ ਸਕੋਗੇ, ਅਤੇ ਆਪਣੇ ਭੈਣ ਭਾਈਆਂ ਨੂੰ ਵੀ ਤੁਸੀਂ ਇਤਲਾਹ ਕਰ ਦੇਣਾ ਕਿ ਫੇਸਬੁੱਕ 'ਤੇ ਅਤੇ ਯੂਟਿਊਬ 'ਤੇ ਤੁਹਾਨੂੰ ਇਹ ਜਿਹੜੀ ਆ ਇਸ ਵੇਲੇ ਦੀ ਰਿਕਾਰਡਿੰਗ ਮਿਲ ਜਾਵੇਗੀ। ਸੋ ਡਾਕਟਰ ਸਾਹਿਬ, ਤੁਸੀਂ ਅੰਤ 'ਤੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ? ਅੰਤ 'ਚ ਵੀਰ ਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ 24 ਘੰਟੇ ਇਹ ਚੈਨਲ ਖੋਲ੍ਹਿਆ, ਇਹਦੀ ਮੰਗ ਸੀ, ਔਰ ਅਜੋਕੇ ਟਾਈਮ 'ਚ ਤੁਸੀਂ ਕੇਬਲ 'ਤੇ ਵੀ ਆ ਜਾਣਾ, ਗੁਰੂ ਨੇ ਹੋਰ ਬਖਸ਼ਿਸ਼ਾਂ ਕਰਨੀਆਂ, ਲੇਕਿਨ ਪੇਰੈਂਟਸ ਦੇ ਅੱਗੇ ਮੇਰੀ ਦਰਖਾਸਤ ਇਹੀ ਆ ਵੀ ਤੁਸੀਂ ਰੋਲ ਮਾਡਲਿੰਗ ਕਰਨੀ ਆ, ਤੁਸੀਂ ਟਾਈਮ ਜਿਹੜਾ ਹੈਗਾ ਸਪੈਂਡ ਕਰਨਾ। ਜਿਹੜਾ ਨਾ ਭੱਜ ਦੌੜ ਜਿਹੜੀ ਹੈਗੀ ਉਹਨੂੰ ਭਾਵੇਂ ਥੋੜ੍ਹੀ ਆਪਾਂ ਘਟਾ ਲਈਏ। ਇੱਕ ਗੱਲ ਹੈਗੀ ਆ ਵੀ ਵੱਡੇ ਵੱਡੇ ਘਰਾਂ ਦੇ ਮਗਰ ਨਾ ਦੌੜੋ, ਵੱਡੀ ਵੱਡੀ ਕਾਰਾਂ ਦੇ ਮਗਰ ਨਾ ਦੌੜੋ, ਆਪਣੇ ਬੱਚਿਆਂ ਦਾ ਜਿਹੜਾ ਜੀਵਨ ਹੈਗਾ ਉਹ ਠੀਕ ਰੱਖੋ, ਕਿਉਂਕਿ ਤੁਹਾਡੇ ਬੱਚੇ ਹੀ ਤੁਹਾਡੇ ਆਉਣ ਵਾਲੇ ਸਮੇਂ 'ਚ ਤੁਹਾਡੀ ਜਿਹੜੀ ਫੈਮਿਲੀ ਦੀ ਹੋਂਦ ਆ, ਤੁਹਾਡੇ ਕਦਰਾਂ ਕੀਮਤਾਂ, ਤੁਹਾਡੇ ਧਰਮ, ਤੁਹਾਡੇ ਰੂਹਾਨੀਅਤ ਦੀ ਨਿਸ਼ਾਨੀ ਆ। ਅਗਰ ਉਹਨਾਂ ਦੀ ਜੀਵਨ ਦੇ ਵਿੱਚ ਉਹਨਾਂ ਦੀ ਪਾਲਣਾ ਵਧੀਆ ਹੋ ਗਈ, ਅਸੀਸਾਂ ਹੈਗੀਆਂ। ਔਰ ਹਰ ਇੱਕ ਪੇਰੈਂਟ ਇਹ ਚਾਹੁੰਦਾ ਵੀ ਮੇਰੇ ਬੱਚੇ ਚੰਗੇ ਹੋਣ, ਕੋਈ ਵੀ ਪੇਰੈਂਟ ਨਹੀਂ ਚਾਹੁੰਦਾ ਵੀ ਮਾੜੇ ਹੋਣ, ਲੇਕਿਨ ਟਾਈਮ ਤਾਂ ਇਨਵੈਸਟ ਕਰਨਾ ਪੈਣਾ। ਅਗਰ ਤੁਸੀਂ ਪ੍ਰੋਪਰਟੀ 'ਚ ਇਨਵੈਸਟ ਕਰਦੇ ਹੋ, ਤੁਹਾਨੂੰ ਇਹ ਹੁੰਦਾ ਵੀ ਮੇਰੀ ਪ੍ਰੋਪਰਟੀ ਵਧੂਗੀ, ਬੱਚੇ 'ਚ ਇਨਵੈਸਟ ਕਰੋਗੇ ਬੱਚੇ ਦੇ ਵਿਕਾਸ ਵਧੂਗੀ, ਬੱਚਾ ਠੀਕ ਰਹੂਗਾ, ਤੁਹਾਡੇ ਨਾਲ ਪ੍ਰੇਮ 'ਚ ਰਹੂਗਾ, ਤੁਹਾਡੇ ਤੋਂ ਨਫ਼ਰਤ ਨਹੀਂ ਕਰੂਗਾ, ਤੁਹਾਡੀ ਵਡੇਰੀ ਉਮਰ 'ਚ ਤੁਹਾਡੀ ਸੇਵਾ ਵੀ ਕਰੂਗਾ, ਨਾਲ ਨਾਲ ਉਹਨੂੰ ਗੁਰਬਾਣੀ ਦੇ ਨਾਲ ਜਾਂ ਹੋਰ ਧਰਮ ਦੇ ਨਾਲ ਤੁਸੀਂ ਹੈਗੇ ਹੋ ਉਸ ਦੇ ਨਾਲ ਜੋੜ ਕੇ ਰੱਖੋ, ਤਾਂ ਕਿ ਸਰੀਰ ਮਨ ਅਤੇ ਆਤਮਾ ਇੱਕੋ ਹੀ ਬੈਲੈਂਸ 'ਚ ਰਹੇ, ਅਤੇ ਲੋਕ ਸੁਖੀ ਹੈ ਪਰ ਲੋਕ ਸੁਹੇਲੇ ਹੋ ਜਾਣ। ਫਿਰ ਮਿਲਾਂਗੇ, ਖੁਸ਼ ਰਹੋ, ਹੱਸਦੇ ਰਹੋ, ਵੱਸਦੇ ਰਹੋ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ। ਅੰਤ 'ਤੇ ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਵੇਲੇ ਜਿਹੜੀਆਂ ਕਾਲਸ ਆ ਰਹੀਆਂ ਹਨ ਅਸੀਂ ਲਾਈਨ 'ਤੇ ਹੁਣ ਨਹੀਂ ਲੈ ਸਕਦੇ ਕਿਉਂਕਿ ਸਮਾਂ ਸਾਨੂੰ ਆਗਿਆ ਨਹੀਂ ਦਿੰਦਾ। ਅਤੇ ਜਾਣ ਤੋਂ ਪਹਿਲਾਂ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਸ ਵੀ ਇਲਾਕੇ ਵਿੱਚ ਤੁਸੀਂ ਰਹਿ ਰਹੇ ਹੋ ਆਪਣੀ ਕੇਬਲ ਕੰਪਨੀ ਨੂੰ ਫੋਨ ਕਰਕੇ ਇਸ ਚੈਨਲ ਦੀ ਮੰਗ ਕਰੋ। ਵੱਧ ਤੋਂ ਵੱਧ ਆਪਣਾ ਨਾਂ ਉਹਨਾਂ ਨੂੰ ਦਿਓ। ਸਾਰੇ ਭੈਣ ਭਾਈ ਜਿੰਨੇ ਵੀ ਘਰ 'ਚ, ਜੇਕਰ ਤੁਸੀਂ 5 ਮੈਂਬਰ ਹੋ, ਮੇਕ ਸ਼ੋਰ ਕਿ ਤੁਸੀਂ ਫੋਨ ਕਰਕੇ ਕੇਬਲ ਕੰਪਨੀ ਨੂੰ ਪ੍ਰੇਰੋ ਕਿ ਸਾਨੂੰ ਸੁਰਸਾਗਰ, ਜਿਹੜਾ ਕਿ ਇਸ ਵੇਲੇ SSTV ਦੇ ਨਾਂ ਥੱਲੇ ਟੋਰਾਂਟੋ ਤੋਂ ਚੱਲ ਰਿਹਾ ਹੈ, ਉਹ ਅਸੀਂ ਵੇਖਣਾ ਚਾਹੁੰਦੇ ਹਾਂ ਤਾਂ ਕਿ ਤੁਹਾਨੂੰ ਫਿਰ ਇੱਥੋਂ ਦਾ ਅਸੀਂ ਚੈਨਲ ਮੁਹੱਈਆ ਕਰ ਸਕੀਏ। ਸੋ ਲਓ, ਇਸ ਦੇ ਨਾਲ ਹੀ ਆਗਿਆ ਚਾਹੁੰਦੇ ਹਾਂ। ਉਮੀਦ ਰੱਖਦੇ ਹਾਂ ਫਿਰ ਮਿਲਾਂਗੇ ਡਾਕਟਰ ਸਾਹਿਬ। ਆਪ ਜੀ ਦਾ ਬਹੁਤ ਧੰਨਵਾਦ। ਕੱਲ੍ਹ ਨੂੰ ਫਿਰ ਮਿਲਣ ਦੀ ਆਸ ਵਿੱਚ ਇੱਥੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਸਤਿ ਸ਼੍ਰੀ ਅਕਾਲ।